जस्टिस देख रहे तुसी, मैं केपी सिंह तुहाड़ा स्वागत करता हूं। भारत के सबका चीफ जस्टिस रंजन गोगोई, इन्हां ते राजनीति हो रही है। रंजन गोगोई नूं नामजद किया गया राष्ट्रपति वालों राज्यसभा के लिए। इस नामजदगी ते सियासत खूब हो रही है, इत्थों तक कि उन्हां दे जिहड़े पहलां कीते फैसले है जिन्हां दे बैंचां दे ओह जिन्हां ने अगवाई की है गोगोई साहब ने, उन्हां ते वी सवाल चुके जाण लग पए है। इहो जी सियासत होण लग पई है। सवाल यह पूछा जाएगा कि रंजन गोगोई तो पहला योजे मामले किन्ने सामने आए हैं। पहले सबका चीफ जस्टिस नहीं है, इस तो पहल भी रंगनाथ मिश्रा का नाम आता, तो होर भी कई जज है जिन्हों के नाम आते हैं। वो ग्राफिकली तुसी सारी लिस्ट है वो देखते जाओगे इस प्रोग्राम। गजट है, गजट है इंडिया का, भारत का राजपत्र है जिंद की नामजदगी बारे लिखा गया। इन संविधान ते कानून की धारा जिहड़ी हैगी आ जिंदे तहत सारे फैसला किया गया उस बारे दस्सिया गया। तुसी मेरे पिछे भी उसी तस्वीर देख सकते हो। पर मेरा इक्को सवाल होगा, गोगोई ते कमसान क्यों? अज बहस क्यों कर रहे हैं? टू द पॉइंट भी तुहानू दस दईए, पॉइंट टू पॉइंट बहस क्यों कर रहे हैं? साबका सीजीआई रंजन गोगोई की राज्यसभा नामजदगी ते कमसान आ। राष्ट्रपति रामनाथ कोविंद ने गोगोई नूं राज्यसभा नामजद किया। विरोधी धिरां ने कहा न्यायपालिका ते लोकां दा भरोसा टुटेगा। साबका जस्टिस कुरियन जोसफ ने भी गोगोई के सांसद बनते सवाल चुके है। ये साबका जस्टिस जिन्हां ने इकट्ठे होकर एक प्रैस कॉन्फ्रेंस है जिहड़ी सरकार के खिलाफ मीडिया च आके की सी, इतिहास पहली बार होया। साबका चीफ जस्टिस गोगोई ने कहा सहुं चुकन तो बाद दसूंगा कि क्यों राज्यसभा मैं जा रहा। अयोध्या सने कई अहम फैसलों नाल सुर्खियां च रहे ने गोगोई, चाहे सबरीमाला मंदिर की गल होवे, चाहे होर तीन तलाक का मसला होवे, वो भी सारी लिस्ट तुहाडे नाल सांझी होवेगी ग्राफिकली। विरोधी धिर कह की रही है सियासत कहती की, पहला सुन लीए। इनके कई ऐसे फैसलों से सरकार को, मौजूदा मोदी सरकार को पोलिटिकली फायदा मिला है, चाहे वो CBI का केस हो, अयोध्या बाबरी मस्जिद का वर्डिक्ट हो या रफाइल का मामला हो। गोगोई ने खुद एक सुप्रीम कोर्ट के केस में जो कॉन्स्टिट्यूशनल बेंच थी उसमें उन्होंने बैठकर अपने फैसले में कहा था, केस था ट्रिब्यूनल मेंबर्स को रिअपॉइंटमेंट का, उन्होंने कहा था कि रिटायरमेंट के बाद अपॉइंटमेंट नहीं होना चाहिए। मैं उम्मीद कर रहा हूं कि मिस्टर गोगोई इसको कबूल नहीं करेंगे। अगर कबूल करते हैं तो वो अपने आप को एक्सपोज कर रहे हैं और कई सवाल निशान उठेंगे। Damaged himself, but he has damaged his brother judges who are sitting in court, because now each judge in the context of what he has done is suspect, which is most unfortunate, because many of them are, you know, of unquestionable integrity. So he has damaged himself, he has damaged the institution, and the government doesn't care. 70 साल का एक जो नियम है उसका बड़े बेशर्मी से उल्लंघन किया। और मैंने खुद ने अभी कुछ समय आर्टिकल में लिखा था कि देयर हैज बीन इन कोर्ट्स अ टेंडेंसी टू अवॉइड मैटर्स और एडजर्न देम व्हेन इट ट्रूली मैटर्स। माय फियर इज दैट द जुडिशरी हैज लॉस्ट सम ऑफ इट्स इंडिपेंडेंस एंड द फियरलेसनेस दैट इट नीड्स टू चेक द लेजिस्लेचर एंड द एग्जीक्यूटिव। आपने क्या इस दिशा में एक और बड़ा प्रहार नहीं किया है दुष्प्रभाव वाला? ये प्रश्न कांग्रेस पूछ रही है, देश पूछ रहा है। देखो, उसमें ऑब्जेक्ट करके आप क्या करोगे? राष्ट्रपति जी ने फॉर्मर चीफ जस्टिस को राज्यसभा में जो अपॉइंट किया है वो तो संविधान की जो हमारी धारा है या अधिकार है उसके तरफ से किया है। जरूर जो व्यक्ति हिंदुस्तान के चीफ जस्टिस ऑफ इंडिया रहा है उसने इस प्रकार से राजनीति से दूर रहना चाहिए। बड़ा सवाल इको पूछा जाएगा इस डिबेट के, सवाल यह पूछा जाएगा साबका सीजीआई रंजन गोगोई की राज्यसभा नामजदगी किहड़े फैसले से सवाल है। इसे सवाल से असं बहस करांगे। पैनल साडा मौजूद हैगा, उन्होंने द्वारा तारफ करा रहे मोहम्मद खालिद साहब, ये पोलिटिकल एनालिस्ट के तौर पर साडा मौजूद रहेंगे। खालिद साहब को संविधान बारे चंगी तरह जानकारी है की है, तो ये बच्चों पढ़ाते भी है, तो उन्होंने समझाते भी है कि संविधान साडा कहता की है, पर संविधान के विचाले नैतिकता वाला सवाल है, इन्हें तो समझने की कोशिश शुरू करा। खालिद साहब थोड़ा बहुत स्वागत है। हरजीत सिंह भुल्लर भारतीय जनता पार्टी बुला रहे, भुल्लर साहब थोड़ा बहुत स्वागत है। केवल धिंगरा कांग्रेस से बुला रहे, धिंगरा साहब थोड़ा बहुत स्वागत है। बंस सिंह भराट CPI से बुला रहे हैं, सूबा सकत्र ने, बंस सिंह भराट थोड़ा बहुत स्वागत है। तो राजीव गुदारा
स्वराज इंडिया के बुलारे ने, हरियाणा स्वराज के इंचार्ज ने, हरियाणा स्वराज इंडिया के ते एक जर्नलिस्ट तो वकील तक का सफर भी इन्होंने तय किया, इस करके इन्होंने उत्थे सद्या। इन्हों सारी चीज़ों बारे पता कि लोकतंत्र के चारे थाम किस तरीके ना काम करते हैं। गुजारा साहब थोड़ा बहुत स्वागत है। सब तो पहला सवाल केवल ढिंगरा तुम्हें करना चाहूँगा। केवल ढिंगरा तुम क्यों सवाल पूछ रहे हो? देखो जिस तरह चार जजा ने पहले तुम याद होएगा जस्टिस कुरियन और रंजन गोगोई और होर भी इन्होंने कहा सीगा भी देश का संविधान खतरे दे विच है, उसी का यह एक तरह का हैगा। फिर बाद चो रंजन गोगोई नू जिस तरह से एक लेडी दे मामले दे विच मोलिस्टेशन दे विच बीजेपी दे कुछ पिछे दे आदमियों ने जिदा फसाने की कोशिश की सी और उस तो बाद फिर उन्होंने बचाया गया और जिहड़ा उसका बाद जिहड़ा उहदा आफ्टर इफेक्ट सीगा वो ये सीगा कि उसनू फिर जिहड़े ये ते फैसले होए जिदा CBI दे मामले च होया, अयोध्या दे मामले च होया, फिर रफेल दे मामले च होया, पूरे पूरे जिस तरह BJP अपने मुद्दों के उत्ते फैसले करवाते गए और फैसले होंगे गए। पहले तो रंजन गोगोई तारीफ बड़ी करते ढिंगरा साहब, बिल्कुल असी पहले तो उन्होंने फैसले से सवाल चुक सकते हैं। मैं ता ही कह रहा पहला उन्होंने फसाया गया, मैं पहली उही वर्डिक्ट ही गल की कि एक लेडी की मोलिस्टेशन के फसाया गया। ढिंगरा साहब सीधा गल करो, बिल्कुल सीधी BJP ने ब्लैकमेल किया रंजन गोगोई को पहला, तुम देख लो। मैं तो मैं दस रहा पॉइंट दर पॉइंट दस रहा, तुम सुनो ना अपने आप ही क्लैरिटी हो जाएगी। जिस तरह फिर फसाया गया और फिर उस तो काम लिता गया, फिर उस तो बाद हूँ आज दी टिक फिर राज्यसभा दी उन्होंने फिर दोबारा टिकट दे के सम्मानित किया जा रहा जिस तरीके नाल, वो सारी चीज़ यही दसदी है कि किस तरह का खेल BJP मोदी और अमित शाह देश दे विच खेल रहे ने और किस तरह उन्होंने एक चारों जजा ने पहला कहा सी जिहदे च रंजन गोगोई भी सीगे कि देश दा संविधान खतरे च है, उदो उन्होंने खतरे च नजर आंदा सीगा जिस टाइम ते फिर लेडी दी मोलिस्टेशन च फसे और फिर उन्होंने क्लीन चिट दित्ती गई। उस तो बाद थोड़ा क्लियर कर लिया, थोड़ा जिहा क्लियर कर लिया। अयोध्या दे फैसले जिक्र किया, 3 तलाक दा जिक्र किया और सबरीमाला दा सारे जिक्र कर दिओ। मेरा सवाल हैगा कि उन्हां दे इस राज्यसभा दी नोमीनेशन नाल उन्हां फैसलियां ते सवाल पुछने चाहिए? नहीं, उस ते सवाल नहीं पूछ रहा। फिर मैं रंगनाथ मिश्र ते भी सवाल करूंगा, फिर मैं रंगनाथ मिश्र ते भी सवाल करूंगा। 84 दा नसल कुशी है उंदे विच उहनां दी भूमिका रही है, उहदी भी जांच करदे रहे हो, कमीशन बनिया सीगा, फिर मैं उन ते भी सवाल करूंगा। जी ढिंगरा साहब देखो गल सुनो ना, गल इह है कि पहला किसी दे चाबी लाओ फिर उस तो कम लो, फिर उस तो बाद उस तो कम लैन तो बाद फिर उन्होंने तुसी प्रस्तुत करो। उस दे विच मैं तुहानू दसां एक आदमी नहीं कले, विनोद राय देख लो एक बड़ा नाम सीगा 2G स्पैक्ट्रम वाला, वो भी इहदे विच सीगे। अन्ना हजारे हुण किते नहीं दिखदे, वह भी एक नाम सीगा। तुहानू होर भी दसदा मैं कई हैगे सी, अस्थाना सी एक CBI दे स्पैशल डायरैक्टर बनाए गए सीगे, अज वह भी किते नहीं हैगे। होर भी लोया साहब जिहड़े अज साडे उपर चले गए, जिन्हां दी मृत्यु नूं प्राप्त हो गया, जिन्हां ने गल नहीं मन्नी, जिन्हां गल नहीं मन्नी उन्हां नूं इनाम दे थां ते उन्हां दे खिलाफ कार्रवाई कीती गई। जिन्हां दा जिन्हां ने मन्नी गल उन्हां नूं पुरस्कृत किया जा रहा, देख लो तुसीं किस तरह चल रही सरकार। हरजीत भुल्लर तुसीं वरत रहे हो, गल इस तरह हैगी है भी कांग्रेस अपने जो पुराने एक्सपीरियंस है उन्होंने बयान कर रही थी, हूँ भी ये किस तरीके जुडिशरी किस तरीके CBI बाकी लोगों किस तरह वरत दे रहे और वरतन तो बाद किस तरह नवाज दे रहे। एक नहीं बहुत सारी एग्जाम्पल्स ने यहोजियाँ जिस कांग्रेस ने टाइम टू टाइम जो है वरत्या लोगों और उन्होंने नवाजा भी है। तो रंगनाथ मिश्रा की गल की जिस तरीके उन्होंने जी नसलकुशी हुई सी वो सारे क्लीन चिट दी, चाहे वह टाइडलर हो, चाहे वह माकन हो, चाहे वह कमलनाथ हो, चाहे वह राजीव गांधी हो, जिस तरीके उन्होंने क्लीन चिट दी और जिस तरह फिर उन्होंने नवाजा गया। भुल्लर साहब मतलब जे चीफ जस्टिस ऑफ इंडिया नू साबका चीफ जस्टिस नू जां कोई भी जज आ उन्हां नू कोई इहो जी नॉमीनेशन मिलती है उन्दे पहला कीते फैसले ते भी सवाल पुछोगे तुसी? मैं ओही तुसी आ रहे ना, नहीं नहीं तुसी रंगनाथ मिश्र दा सोच, मैं कांग्रेस दी सोच दे उत्ते गल कर रहा हां, मैं अपनी गल नहीं कर रहा। इस करके कांग्रेस नू लगदा है चाहे वह पांडे ब्रदर्स होण जिन्हां ने हाईजैक किया हो, जे सिख कोई हाईजैक करके गए जेलां च भुगत रहे उन्हां सीटां दे के ठीक है। बंसे बराड़ एक यहो जी सियासत हो रही है, मेरा सवाल तो बड़ा सिंपल हैगा कि सियासी सीटों की लोड़ है जी वो नामजदगी वाली सियासी सीटों की लोड़ क्यों पैंदी है? देखो नामजदगी तो गल संविधान साडा राइट दिंदा, राष्ट्रपति 20 मैंबर राज्यसभा दे नोमीनेट कर सकदा, जिहड़ी एडवाइस करूगी समय की मौके की सरकार जिहड़ी है वह कर सकते हैं। पर सवाल यह है भी किनू नोमीनेट किया, किनू जाए, इशू यह है
संविधान यह भी राइट दिता भी कोई भी सुप्रीम कोर्ट का मैंबर हो जस्टिस हो जज हो संविधान के मुताबिक तो वह नॉमीनेट किया जा सकता पर कुछ कन्वेंशन देशों दियाँ कन्वेंशन कुछ मॉरल राइट भी होंगे ड्यूटीज भी होंदिया वो आधार के उत्ते मैं समझता इट इज़ टोटली इमोरल इमोरल है सरकार वालों भी है और जो खुद बंदा नॉमीनेट किया जा रहा खुद चीफ जस्टिस इंडिया रहा हो राज्यसभा का मैंबर जाके की करूँगा संविधान का कस्टोडियन रहने के बावजूद चीफ जस्टिस इस तो वड्डी तो कोई पोस्ट हो नहीं सकती इमोरल है मैं समझदा और जिस तरह के बैकग्राउंड जो सवाल पिछे किया गया जो वर्डिक्ट किए 13 महीनों का टाइम से इस सुप्रीम कोर्ट के चीफ जस्टिस का 13 महीन जो अयोध्या का सवाल किया या होर सवाल इन्हें किते जजमेंट की है वो तो सवाल क्योंकि नेचुरली इनर इनर कंडक्टेड होगा ठीक है मैं एक छोटे ब्रेक छोटा ब्रेक लड़ा ब्रेक तो वापस आऊँगा गगोई साहब ने अपनी जजमेंट के बहुत योजना टिप्पणियां की जिड़िया कि हमेशा इतिहास के याद रखी जाए सवाल यह भी है कि गगोई साहब अपन जिड़िया जजमेंट के टिप्पणी की है कि भुलता नहीं गए ब्रेक तो वापस आकर सवाल पूछूंगा जरूर सवाल क्यों पूछ रहे हैं बड़ा सवाल अस ये पूछ रहे हैं कि सबका सीजीआई रंजन गगोई की राज्यसभा की नामजदगी ना कि फैसले से सवाल है गदारा साहब गगोई साहब के फैसले तो सारे याद होंगे गगोई साहब टिप्पणियां भी याद होंगे गगोई साहब कुछ भुल गए सियासत है जानबूझ के साहब कुछ चेते करा रही है मैं लगता सारे मामले नू हले भी जी चर्चा हो रही है ये शायद ठीक पासे से तुर पई है ओदे वल नहीं जा रही देश दी जी चर्चा हो रही है सवाल दो तीन ने एक सवाल है कि जुडिशरी की इंडिपेंडेंस दे नाल समझौता होंदा इस तरह जो चीफ जस्टिस नू अपॉइंट किया जाता है जज नू किया जाता है कि ये बाद दे विच जिहड़ी हुण नोमीनेशन हुई है राज्यसभा की कि अपॉइंटमेंट है रिटायरमेंट तो बाद दिता गया कोई बेनीफिट है जदों कि संविधान यह कहता है विशेष तरह के आर्ट लिटरेचर सोशल सर्विसिज इन्हां दे जिहड़ा विशेष योगदान होएगा उन्हां नू नोमीनेट किया जाएगा सो कि इहनूं असीं अपॉइंटमेंट मान लईए तो कि 12 पद जिहड़े ने सरकार कोल अपॉइंटमेंट दे के नवाजण दे तरीके हो गए ने फिर संविधानिक प्रावधान ते वड्डी बहस होनी चाहीदी है ਜੁਡੀਸ਼ਰੀ ਦੀ ਇੰਡੀਪੈਂਡੈਂਸ ਤੇ ਸਵਾਲ ਹੋਣੇ ਚਾਹੀਦੇ ਨੇ ਮੈਂ ਉਹਨਾਂ ਤੇ ਸਵਾਲ ਕਰ ਲੂੰਗਾ ਮੇਰਾ ਸਵਾਲ ਤੇ ਗੁਦਾਰਾ ਸਾਹਿਬ ਜੋ ਗਗੋਈ ਸਾਹਿਬ ਆਪ ਟਿੱਪਣੀਆਂ ਕਰਦੇ ਰਹੇ ਗਗੋਈ ਸਾਹਿਬ ਉਹਨੂੰ ਭੁੱਲਤਾ ਨਹੀਂ ਗਏ ਮੈਂ ਤੁਹਾਨੂੰ ਉਸੇ ਟਿੱਪਣੀ ਦੇ ਸੰਦਰਭ 'ਚ ਹੀ ਕਹਿ ਰਿਹਾ ਉਹਨਾਂ ਨੇ ਕਿਹਾ ਸੀ ਰਿਟਾਇਰਮੈਂਟ ਤੋਂ ਬਾਅਦ ਅਪਾਇੰਟਮੈਂਟਸ ਨਹੀਂ ਹੋਣੀ ਚਾਹੀਦੀਆਂ ਹਾਂ ਬਿਲਕੁਲ ਠੀਕ ਹੈ ਮੈਂ ਕਹਿ ਰਿਹਾ ਕਿ ਹੁਣ ਚਰਚਾ ਹੀ ਹੋਣੀ ਚਾਹੀਦੀ ਹੈ ਕਿ ਜੇ ਅਪਾਇੰਟਮੈਂਟ ਹੈ ਤੇ ਫਿਰ ਅਪਾਇੰਟਮੈਂਟ ਕਿਉਂ ਸਰਕਾਰ ਨੂੰ ਦੇਣ ਦਾ ਮੌਕਾ ਦਿੱਤਾ ਜਾਵੇ ਇਹ ਵੀ ਵਿਚਾਰ ਹੋਣਾ ਚਾਹੀਦਾ ਨਹੀਂ ਗਗੋਈ ਸਾਹਿਬ ਨੂੰ ਜਵਾਬ ਦੇ ਦੇਣਾ ਚਾਹੀਦਾ ਸਰ ਮੈਂ ਤਾਂ ਇਹ ਕਹਿ ਰਿਹਾ ਪਹਿਲਾਂ ਇਹ ਤਾਂ ਤੈਅ ਹੋ ਜਾਏ ਕਿ ਅਪਾਇੰਟਮੈਂਟ ਹੈ ਕਿ ਨੋਮੀਨੇਸ਼ਨ ਹੈ ਤੇ ਉਹਨਾਂ ਨੇ ਜਿਹੜਾ ਕਿਹਾ ਸੀ ਉਹਦੇ ਦਾਇਰੇ 'ਚ ਆਉਂਦੀ ਹੈ ਕਿ ਨਹੀਂ ਆਉਂਦੀ ਹੈ ਇਹ ਵੀ ਸਵਾਲ ਹੈ ਮੈਨੂੰ ਇਹ ਲੱਗਦਾ ਹੁਣ ਮੈਂ ਇਸ ਇਸ਼ੂ 'ਤੇ ਗੱਲ ਕਰ ਲਾਂ ਵੱਡੇ ਸਵਾਲਾਂ ਦੇ ਨਾਲ ਨਾਲ ਰਾਫੇਲ ਅਯੋਧਿਆ ਲੋਇਆ ਜੱਜ ਦਾ ਕੇਸ ਇਹ ਸਾਰਿਆਂ ਦੇ ਜੱਜ ਦੇ ਫੈਸਲੇ ਆਉਣਾ ਉਹਨਾਂ 'ਤੇ ਟਿੱਪਣੀਆਂ ਹੋਣਾ ਸਵਾਲ ਹੋਣਾ ਉਹ ਸੰਵਿਧਾਨਿਕ ਅਧਿਕਾਰ ਹੈ ਪਰੰਤੂ ਜੇ ਸਰਕਾਰ ਇਹ ਕਹੇ ਕਿ ਇਹਨਾਂ ਨੇ ਆਹ ਫੈਸਲੇ ਦਿੱਤੇ ਸੀ ਨਹੀਂ ਕਰਾਂਗੇ ਇਹਦਾ ਮਤਲਬ ਤੁਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਸਰਕਾਰ ਹੀ ਕੁਐਸਚਨ ਕਰ ਰਹੀ ਹੈ ਇਹ ਵੀ ਵਾਜਿਬ ਨਹੀਂ ਬਟ ਇੱਕ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਜਿਹਨੂੰ ਧਿੰਗੜਾ ਸਾਹਿਬ ਨੇ ਗਗੋਈ ਸਾਹਿਬ ਨੂੰ ਬਚਾਉਂਦੇ ਹੋਏ ਜਵਾਬ ਗੱਲ ਕਹੀ ਸੈਕਸ਼ੂਅਲ ਅਸੋਲਟ ਦਾ ਜਿਹੜਾ ਕੇਸ ਸੀ ਜਿਹੜੇ ਉਹਨਾਂ ਦੀ ਉਹਦੇ ਪਰਸਨਲ ਆਫਿਸ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਨੇ ਲਾਏ ਸੀ ਉਹ ਤੋਂ ਬਾਅਦ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਨੋਮੀਨੇਟ ਕਰਨ ਦਾ ਵੀ ਕੋਈ ਮਾਮਲਾ ਨਹੀਂ ਬਣਦਾ ਉਹ ਸਰਕਾਰ ਨੇ ਇੱਥੋਂ ਲੱਗਦਾ ਕਿ ਸਰਕਾਰ ਨੇ ਉਹਨਾਂ ਨੂੰ ਕੁਛ ਉਹਨਾਂ ਨੇ ਦਿੱਤਾ ਸੀ ਜਿਹਦਾ ਵਾਪਸ ਉਹਨਾਂ ਨੂੰ ਉਧਾਰ ਚੁਕਾਈ ਹੈ ਇਹ ਲੱਗਦਾ ਵਰਨਾ ਤਾਂ ਜਿਹੜੇ ਬੰਦੇ ਦੇ ਸੈਕਸ਼ੂਅਲ ਅਸੋਲਟ ਦੇ ਜਾਂ ਆਰੋਪ ਲੱਗੇ ਹੋਣ ਉਸ ਮਾਮਲੇ ਦੀ ਠੀਕ ਜਾਂਚ ਨਾ ਹੋਈ ਹੋਈ ਜਾਂਚ ਦੇ ਦਾਇਰੇ ਗਿਵਨ ਟੇਕ ਦਾ ਮਾਮਲਾ ਲੱਗਦਾ ਗਿਵਨ ਟੇਕ ਦਾ ਮਾਮਲਾ ਲੱਗਦਾ ਬਿਲਕੁਲ ਇਹ ਸਾਫ਼ ਹੈ ਮੈਂ ਕਹਿ ਰਿਹਾ ਜੀ ਇਹ ਮਾਮਲਾ ਨਾ ਹੁੰਦਾ ਬਾਕੀ ਜਜਮੈਂਟਸ ਦੇ ਆਧਾਰ ਤੇ ਤੁਸੀਂ ਖਾਰਜ ਕਰੋ ਮੈਂ ਫਿਰ ਵੀ ਮੰਨ ਲੈਂਦਾ ਕਿ ਵੀ ਦੈਟ ਇਜ਼ ਜੁਡੀਸ਼ੀਅਲ ਇੰਡੀਪੈਂਡੈਂਸ ਦਾ ਸਵਾਲ ਹੋ ਸਕਦਾ ਸੀ ਪਰ ਫੈਸਲਿਆਂ ਨੂੰ ਤਾਂ ਮੇਰੀ رائے ਹੈ ਕਿ ਫੈਸਲੇ ਗਲਤ ਸੀਗੇ ਪਰ ਇਸ ਕਰਕੇ ਨਾ ਅਪਾਇੰਟ ਕਰੋ ਮੈਨੂੰ ਵਾਜਿਬ ਸਵਾਲ ਨਹੀਂ ਮੰਨਦਾ ਪਰ ਐਸਆਈ ਜਿਹੜਾ ਸੈਕਸ਼ੂਅਲ ਅਸੋਲਟ ਦਾ ਮਾਮਲਾ ਸੀ ਇਸ ਤਰ੍ਹਾਂ ਦੇ ਲਾਂਚਨ ਲੱਗਣ ਤੋਂ ਬਾਅਦ ਸੰਦੇਹ ਦੇ ਘੇਰੇ ਦੇ ਵਿੱਚ ਆਉਣ ਤੋਂ ਬਾਅਦ ਜਿਹਦੀ ਜਾਂਚ ਠੀਕ ਤਰੀਕੇ ਨਾਲ ਨਾ ਹੋਈ ਹੋਵੇ ਪ੍ਰੋਪਰ ਜਾਂਚ ਹੀ ਨਾ ਹੋਈ ਹੋਵੇ ਉਹਨੂੰ ਸੁਣਿਆ ਹੀ ਨਾ ਗਿਆ ਹੋਵੇ ਲੇਡੀ ਨੂੰ ਉਸ ਤੋਂ ਬਾਅਦ ਉਹ ਬੰਦੇ ਨੂੰ ਅਪਾਇੰਟ ਕਰਨ ਦੀ ਜਿਹੜੀ ਗੱਲ ਹੈ ਇਹ ਲੱਗਦਾ ਹੈ ਕਿ ਸਰਕਾਰ ਨੇ ਇਸ ਨੋਮੀਨੇਸ਼ਨ ਨੂੰ ਅਪਾਇੰਟ ਦੇ ਵਿੱਚ ਕਨਵਰਟ ਕਰ ਦਿੱਤਾ ਹੈ ਤੇ ਜਿਹੜਾ ਇਹਨਾਂ ਨੇ ਇਹਨੇ ਦਿੱਤਾ ਸੀ ਉਹਦਾ ਬਦਲਾ ਚੁਕਾ ਦਿੱਤਾ ਹੈ ਦੈਟ ਇਜ਼ ਅ ਬਿਗ ਕੁਐਸਚਨ ਜਿਹਨੂੰ ਸਵਾਲ ਕਰਨਾ ਚਾਹੀਦਾ ਮੁਹੰਮਦ ਖਾਲਿਦ ਸਾਹਿਬ ਇਸੇ ਸਵਾਲ ਤੇ ਬਹਿਸ ਹੋਣੀ ਚਾਹੀਦੀ ਹੈ ਗੁਦਾਰਾ ਸਾਹਿਬ ਕਹਿ ਰਿਹਾ ਕਿ ਉਹਨਾਂ ਸਾਰੇ ਜਨੋਂ ਅਸੀਂ ਪਾਸੇ ਰੱਖ ਦੇਖ ਸਕਦੇ ਹਾਂ ਕਿ ਜਿਹੜੇ ਉਹਨਾਂ ਨੇ ਪਹਿਲਾਂ ਫੈਸਲੇ ਸੁਣਾਏ ਆ ਸਵਾਲ ਇਹ ਹੈਗਾ ਸੈਕਸ਼ੂਅਲ ਹੈਰਾਸਮੈਂਟ ਦਾ ਨਹੀਂ ਮੈਂ ਤੁਹਾਨੂੰ ਦੱਸਦਾ ਜਿਹੜੀ ਗੁਦਾਰਾ ਸਾਹਿਬ ਨੇ ਗੱਲ ਕੀਤੀ ਹੈ ਨਾ ਇਹਦੇ ਨਾਲੋਂ ਹੋਰ ਜ਼ਿਆਦਾ ਲੰਬਾ ਚੌੜਾ ਇਹਦੇ ਪਰ ਬਹਿਸ ਹੋਣੀ ਚਾਹੀਦੀ ਹੈ ਵਜ੍ਹਾ ਕੀ ਹੈ 2016 ਤੱਕ ਅਗਰ 100 ਸੁਪਰੀਮ ਕੋਰਟ ਦੇ ਜੱਜ ਰਿਟਾਇਰ ਹੋਏ ਆ ਉਹਨਾਂ ਵਿੱਚੋਂ 72 ਨੇ ਪੋਸਟ ਰਿਟਾਇਰਮੈਂਟ ਬੈਨੀਫਿਟਸ ਲੈਤੇ ਆ ਸਰਕਾਰਾਂ ਤੋਂ ਅਪਾਇੰਟਮੈਂਟ ਲੈਤੇ ਪੂਰੀ ਰਿਪੋਰਟ ਹੈ ਪੂਰੀ ਰਿਪੋਰਟ ਹੈ ਬਿਲਕੁਲ ਠੀਕ ਹੈ ਨੰਬਰ 2 ਤੁਸੀਂ ਜਿੰਨੀਆਂ ਵੀ ਟ੍ਰਿਬਿਊਨਲ ਚੱਕ ਕੇ ਦੇਖ ਲਓ ਸੈਂਟਰ ਗਵਰਨਮੈਂਟ ਦੀਆਂ ਉਹਨਾਂ ਸਾਰਿਆਂ ਦੇ ਉੱਪਰ ਐਕਸ ਸੁਪਰੀਮ ਕੋਰਟ ਦੇ ਜੱਜਿਸ ਜਾਂ ਹਾਈ ਕੋਰਟ ਦੇ ਜੱਜਿਸ ਅਪਾਇੰਟਡ ਹੁੰਦੇ ਆ
ਜਿਹੜਾ ਕੇਸ ਇਹਨਾਂ ਨੇ ਕਿਹਾ ਇਹਦਾ ਗੋਗੋਈ ਸਾਹਿਬ ਦਾ, ਗੋਗੋਈ ਸਾਹਿਬ ਦੇ ਕੇਸ ਦੇ ਵਿੱਚ 2019 ਦੇ ਵਿੱਚ ਉਹਨਾਂ ਨੇ ਟ੍ਰਿਬਿਊਨਲ ਦੇ ਅਪਾਇੰਟਮੈਂਟ 'ਤੇ ਇਹ ਗੱਲ ਕਹੀ ਸੀਗੀ ਕਿ ਅਗਰ ਕੋਈ ਜੱਜ ਪੋਸਟ ਰਿਟਾਇਰਮੈਂਟ ਟ੍ਰਾਈਬਿਊਨਲ ਦੀ ਹੈਡਸ਼ਿਪ ਲੈਂਦਾ ਤਾਂ ਇਟ ਇਜ਼ ਅ ਸਕਾਰ ਔਨ ਦਾ ਇੰਡੀਪੈਂਡੈਂਸ ਆਫ ਜੁਡੀਸ਼ਰੀ। ਇਹ ਗੱਲ ਉਹਨਾਂ ਨੇ ਕਹੀ ਸੀਗੀ ਉਹਦੇ ਵਿੱਚ। ਜਦ ਤੁਸੀਂ 2019 ਦੇ ਵਿੱਚ ਇਹ ਗੱਲ ਕਹਿ ਰਹੇ ਹੋ ਤਾਂ 2020 ਦੇ ਵਿੱਚ ਤੁਸੀਂ ਉਹ ਸਾਰੀਆਂ ਜੱਜਮੈਂਟਸ ਜਿਨ੍ਹਾਂ ਦੇ ਉੱਪਰ ਕਿੰਤੂ ਪਰੰਤੂ ਸਭ ਜਨਤਾ ਨੇ ਕੀਤੀ ਹੈ ਉਹਦੇ ਬਾਅਦ, ਔਰ ਫਿਰ ਜਿਹੜਾ ਸੈਕਸੁਅਲ ਹਰਾਸਮੈਂਟ ਦਾ ਕੇਸ ਹੈ ਔਰ ਉਹ ਕੇਸ ਕਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਨੇ ਹੈਂਡਲ ਕੀਤਾ, ਔਰ ਉਸ ਤੋਂ ਬਾਅਦ ਜਾਂ ਤਾਂ ਗੋਗੋਈ ਸਾਹਿਬ ਗਲਤ ਸੀਗੇ ਜਾਂ ਉਹ ਲੇਡੀ ਗਲਤ ਸੀਗੀ, ਲੇਕਿਨ ਉਹਨੂੰ ਦੁਬਾਰਾ ਰੀਇੰਸਟੇਟ ਕਰਨਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇਸ ਵੱਲ ਹੀ ਇਸ਼ਾਰਾ ਕਰਦੀਆਂ। ਨੰਬਰ 1, ਸੁਪਰੀਮ ਕੋਰਟ ਦੀ ਜਾਂ ਕੋਈ ਵੀ ਟ੍ਰਿਬਿਊਨਲ ਦੀ ਜਾਂ ਕੋਈ ਵੀ CJI ਗੋਗੋਈ ਨੂੰ ਕਿਸੇ ਤਰੀਕੇ ਦੀ ਅਪੁਆਇੰਟਮੈਂਟ ਨੰਬਰ 1 ਤਾਂ ਲੈਣੀ ਨਹੀਂ ਚਾਹੀਦੀ ਇਹਨਾਂ ਸਾਰਾ ਹੋਣ ਦੇ ਵਿੱਚ। ਦੂਸਰੀ ਚੀਜ਼ ਇਹ ਹੈ, ਜਦ ਕੰਟਰੋਵਰਸੀਜ਼ ਇੰਨੀਆਂ ਜ਼ਿਆਦਾ ਹੋਈਆਂ ਤਾਂ ਗਵਰਨਮੈਂਟ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਨੋਮੀਨੇਸ਼ਨ ਜਿਹੜੀ ਹੋ ਰਹੀ ਹੈ, ਅਪੁਆਇੰਟਮੈਂਟ ਨਹੀਂ ਸੁਪਰੀਮ ਰਾਜ ਸਭਾ ਦੇ ਵਿੱਚ ਨੋਮੀਨੇਸ਼ਨਸ ਹੁੰਦੀਆਂ 12, ਉਹਨਾਂ ਨੋਮੀਨੇਸ਼ਨ ਦੇ ਵਿੱਚ ਔਨ ਦਾ ਬੇਸਿਸ ਆਫ ਉਹਨਾਂ ਨੇ ਜੋ ਪਬਲਿਕ ਦੀ ਸੇਵਾ ਜਾਂ ਕੰਟਰੀ ਦੀ ਕੋਈ ਕਿਸੇ ਪਰਟੀਕੁਲਰ ਫੀਲਡ ਦੇ ਵਿੱਚ ਕੋਈ ਉਹਨਾਂ ਦੀ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਹੈ ਉਹਨੂੰ ਦੇਖ ਕੇ ਹੁੰਦੀ ਹੈ। ਆਪਾਂ ਜਦ ਆਪਾਂ ਦੇਖਦੇ ਹਾਂ ਇਸ ਅਪੁਆਇੰਟਮੈਂਟ ਨੂੰ ਤਾਂ ਨੈਚੁਰਲੀ ਕਿੰਤੂ ਪਰੰਤੂ ਹੋਣਾ ਹੈ। ਔਰ ਲਾਸਟ ਚੀਜ਼ ਮੈਂ ਇਸ ਕਹੂੰਗਾ ਕਿ ਵਿਦ ਇਨ ਦਾ 6 ਮੰਥਸ ਆਫ ਹਿਜ਼ ਰਿਟਾਇਰਮੈਂਟ, ਉਹਨਾਂ ਦੇ ਰਿਟਾਇਰਮੈਂਟ ਦੇ 6 ਮਹੀਨਿਆਂ ਦੇ ਵਿੱਚ ਵਿੱਚ ਅਪੁਆਇੰਟਮੈਂਟ। ਮੈਂ ਇਸੇ ਸਵਾਲ ਤੇ ਆ ਰਿਹਾ, ਇਹ ਸਭ ਤੋਂ ਵੱਡੀ ਮੈਂ ਇਸੇ ਸਵਾਲ ਤੇ ਆ ਰਿਹਾ ਖਾਲਸਾ ਸਾਹਿਬ, 4 ਮਹੀਨਿਆਂ ਦੇ ਵਿੱਚ ਉਹਨਾਂ ਦੀ ਇਹ ਨੋਮੀਨੇਸ਼ਨ ਹੋ ਰਹੀ ਹੈ, ਨੋਮੀਨੇਸ਼ਨ ਜਾਂ ਅਪੁਆਇੰਟਮੈਂਟ ਉਹ ਤੇ ਰੇਡ ਕਰ ਰਹੂਗਾ ਜੀ। ਸਵਾਲ ਇਹ ਹੈਗਾ, ਜੇਟਲੀ ਸਾਹਿਬ ਰਾਜ ਸਭਾ ਦੇ ਵਿੱਚ 2012 ਦੇ ਵਿੱਚ ਬਤੌਰ ਲੀਡਰ ਆਫ ਅਪੋਜੀਸ਼ਨ ਇਹ ਬਿਆਨ ਦਿੰਦੇ ਆ ਕਿ ਤਕਰੀਬਨ 2 ਸਾਲ ਦਾ ਗੈਪ ਹੋਣਾ ਚਾਹੀਦਾ, ਨਹੀਂ ਤਾਂ ਸਵਾਲ ਉੱਠਣਗੇ। ਜੇਟਲੀ ਸਾਹਿਬ ਦੀ ਸਟੇਟਮੈਂਟ ਕੀ BJP ਭੁੱਲ ਗਈ ਹੈ ਜਾਂ ਗੋਗੋਈ ਸਾਹਿਬ ਆਪਣੀਆਂ ਦਿੱਤੀਆਂ ਸਟੇਟਮੈਂਟ ਜਾਂ ਆਪਣੀਆਂ ਕੀਤੀਆਂ ਟਿੱਪਣੀਆਂ ਭੁੱਲ ਗਏ? ਮੇਰਾ ਸਵਾਲ ਇਹ ਖਾਲਸਾ ਸਾਹਿਬ, ਆਪ ਹੀ ਸਟੇਟਮੈਂਟ ਆ ਪੜ੍ਹ ਲਓ। ਨਹੀਂ, ਮੈਂ ਦੱਸਦਾ 2 ਚੀਜ਼ਾਂ। ਨੰਬਰ 1, ਅਕ੍ਰੋਸ ਦਾ ਬੋਰਡ ਕਮਿਸ਼ਨਸ, ਇੱਕ 2017 ਦੇ ਵਿੱਚ ਸਿੰਗਾਪੁਰ ਮੈਨੇਜਮੈਂਟ ਯੂਨੀਵਰਸਿਟੀ ਨੇ ਇੱਕ ਸਟੱਡੀ ਕੀਤੀ ਸੀਗੀ, ਉਹ ਸਟੱਡੀ ਇਹੀ ਸੀਗੀ ਕਿ ਕਿਸ ਤਰੀਕੇ ਦੇ ਲੋਕ ਅਪੁਆਇੰਟ ਹੁੰਦੇ ਆ ਜਿਹੜੇ ਕਿ ਪੋਸਟ ਰਿਟਾਇਰਮੈਂਟ ਹੈ। ਉਸ ਸਟੱਡੀ ਦਾ ਨਤੀਜਾ ਇਹ ਸੀਗਾ ਕਿ ਜਿਹੜੇ ਜੱਜਿਜ਼ ਪ੍ਰੋ ਗੌਰਮੈਂਟ ਜਿਹੜੀਆਂ ਜੱਜਮੈਂਟਸ ਦਿੰਦੇ ਆ ਉਹਨਾਂ ਦੀ ਅਪੁਆਇੰਟਮੈਂਟ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈ ਰਿਟਾਇਰਮੈਂਟ ਦੇ ਬਾਅਦ। ਇਹਦਾ ਮਤਲਬ ਇਹ ਹੈਗਾ, ਇਹ ਕੁਇਡ ਪ੍ਰੋਕੋ ਹੈ ਵੀ ਮੈਂ ਤੁਹਾਡੇ ਹੱਕ ਦੇ ਵਿੱਚ ਜੱਜਮੈਂਟਸ ਦੇ ਚੱਲਿਆ, ਹੁਣ ਤੁਸੀਂ ਮੇਰਾ ਧਿਆਨ ਕਰਿਓ। ਆਫਟਰ ਰਿਟਾਇਰਮੈਂਟ ਜਿਹੜਾ ਹੈਗਾ ਸਰਕਾਰਾਂ ਉਹਨਾਂ ਨੂੰ ਨਵਾਜ਼ਦੀਆਂ, ਸਰਕਾਰਾਂ ਉਹਨਾਂ ਦਾ ਧਿਆਨ ਕਰਦੀਆਂ, ਇਸ ਤਰ੍ਹਾਂ ਦੇ ਹੁੰਦੇ। ਪੁੱਲਰ ਸਾਹਿਬ, ਕੁੱਲ ਮਿਲਾ ਮੈਂ ਆ ਰਿਹਾ, ਮੈਨੂੰ ਜਿਹੜੀ ਚੀਜ਼ ਸਮਝ ਆ ਰਹੀ ਹੈ ਹੁਣ ਡਿਬੇਟ ਨੂੰ ਆਪਾਂ ਉਸ ਰਾਹ 'ਤੇ ਲੈ ਚੱਲੀਏ ਜਿਹੜੇ ਰਾਹ 'ਤੇ ਹੋਣੀ ਚਾਹੀਦੀ ਡਿਬੇਟ, ਪ੍ਰੀ ਅਤੇ ਪੋਸਟ ਰਿਟਾਇਰਮੈਂਟ ਪਲਾਨ ਆ ਜਿਹੜੀ ਪੋਲੀਟਿਕਸ ਤੈਅ ਕਰਦੀ ਪਈ ਹੈ। ਪੁੱਲਰ ਸਾਹਿਬ, ਨਹੀਂ ਇਸ ਤਰ੍ਹਾਂ ਕੁਛ ਨਹੀਂ ਹੈਗਾ, ਮੈਂ ਫਿਰ ਉਸ ਗੱਲ 'ਤੇ ਆਉਂਦਾ ਕੋਈ ਇਹ ਪਹਿਲੀ ਅਪੁਆਇੰਟਮੈਂਟ ਐਸੀ ਨਹੀਂ ਹੋਈ ਹੈਗੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਦੇ ਵਿੱਚ ਜਿੱਥੇ ਇੰਨਾ ਜ਼ਿਆਦਾ ਆਪਾਂ। ਸਰ, ਸਾਬਕਾ CJI ਦੀ 4 ਮਹੀਨਿਆਂ ਦੇ ਵਿੱਚ ਇਹੋ ਜਿਹੀ ਨੋਮੀਨੇਸ਼ਨ ਪਹਿਲੀ ਵਾਰ ਹੋਈ ਹੈ ਦੇਸ਼ ਦੇ ਇਤਿਹਾਸ ਦੇ ਵਿੱਚ। ਪੁਲਰ ਸਾਹਿਬ, ਕਿ ਤੁਸੀਂ ਟਾਈਮ ਨੂੰ ਲੈ ਕੇ ਬਹਿਸ ਕਰਨੀ ਹੈਗੀ ਉਹ ਇੱਕ ਡਿਫਰੈਂਟ ਇਸ਼ੂ ਹੈ, ਲੇਕਿਨ ਅਗਰ ਤੁਸੀਂ ਅਪੁਆਇੰਟਮੈਂਟਸ ਦੀ ਗੱਲ ਕਰਨੀ ਹੈਗੀ ਹੈ ਤਾਂ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਅਪੁਆਇੰਟਮੈਂਟ ਆਲਰੇਡੀ ਹੋ ਚੁੱਕੀਆਂ ਨੇ। ਇਹ ਅਪੁਆਇੰਟਮੈਂਟ ਹੀ ਹੈ ਨਾ, ਵੀ ਲਾਏ ਗਏ ਇਹ ਅਪੁਆਇੰਟਮੈਂਟ ਹੀ ਹੈ ਨਾ, ਨੋਮੀਨੇਸ਼ਨ ਤਾਂ ਨਹੀਂ ਅਪੁਆਇੰਟਮੈਂਟ ਹੈ ਨਾ, ਨੋਮੀਨੇਟ ਕੀਤਾ ਗਿਆ ਸਾਡਾ ਸਵਾਲ ਹੈ ਇਹ। ਦੇਖੋ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਦਾਇਰੇ ਚ ਆਉਂਦਾ ਹੈਗਾ, ਉਹਨਾਂ ਨੇ 12 ਲੋਕਾਂ ਨੂੰ ਜਿਹੜਾ ਹੈਗਾ ਨੋਮੀਨੇਟ ਕਰਨਾ, ਉਹਨਾਂ ਨੇ ਨੋਮੀਨੇਟ ਕੀਤਾ। ਜਾਂਦੇ ਹੀ ਰਾਸ਼ਟਰਪਤੀ ਦੀ ਜਿਹੜੀ ਦਾਇਰਾ ਹੈਗਾ ਉਹਨੂੰ ਚੈਲੰਜ ਕਰ ਰਹੇ ਹਾਂ ਅੱਜ ਅਸੀਂ ਵੀ ਉਹਨਾਂ ਨੇ ਕਿਉਂ ਨੋਮੀਨੇਟ ਕੀਤਾ। ਸਰਕਾਰ ਨੇ ਤਾਂ ਨੀ ਕੋਈ ਬਣਾ ਕੇ ਭੇਜਿਆ ਵੀ ਹਾਂਜੀ ਇਹਨਾਂ ਨੋਮੀਨੇਟ ਕਰੋ ਤੁਸੀਂ, ਰਾਸ਼ਟਰਪਤੀ ਆਪਣੇ ਸਰਕਾਰ ਵਿਰੋਧ ਕਰਦੀ ਹੈ। ਰਾਸ਼ਟਰਪਤੀ ਜਿਹੜਾ ਹੈਗਾ ਉਹ ਨੋਮੀਨਲ ਹੈਡ ਹੁੰਦਾ, ਰੀਅਲ ਜਿਹੜੀ ਹੈਗੀ ਹੈ ਐਗਜ਼ੈਕਟਿਵ ਉਹ ਪ੍ਰਧਾਨ ਮੰਤਰੀ ਤੇ ਕੌਂਸਲ ਆਫ ਮਿਨਿਸਟਰਸ ਹੀ ਹੁੰਦੀ ਹੈ ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਵਿੱਚ, ਆਪਾਂ ਸਭ ਨੂੰ ਪਤਾ ਇਸ ਗੱਲ ਦਾ। ਰਾਸ਼ਟਰਪਤੀ, ਮੈਂ ਤੁਹਾਨੂੰ ਦੱਸਦਾ, ਰਾਸ਼ਟਰਪਤੀ ਦੀ ਤਾਂ ਇੰਨੀ ਹਿੰਮਤ ਨਹੀਂ ਹੁੰਦੀ ਵੀ ਕੌਮਾ ਬਿੰਦੀ ਫੁੱਲ ਸਟਾਪ ਵੀ ਆਪਣੇ ਭਾਸ਼ਣ ਦੇ ਵਿੱਚ ਚੇਂਜ ਕਰ ਲਵੇ ਬਿਨਾਂ ਕੈਬਨਿਟ ਨੂੰ ਪੁੱਛੇ। ਪੋਲੀਟੀਕਲ ਪਾਰਲੀਮੈਂਟਰੀ ਫਾਰਮ ਪੋਲੀਟੀਕਲ ਅਪਾਇੰਟਮੈਂਟ ਹੈ, ਇਹ ਬਿਲਕੁਲ ਪੋਲੀਟੀਕਲ। ਪਰ ਖਾਲਸਾ ਸਾਹਿਬ ਇੱਕ ਗੱਲ ਵਿੱਚ ਜੋੜਦੇ ਆ ਜੀ, ਇਹ ਸਰਕਾਰ ਦੇ ਆਉਣ ਤੋਂ ਬਾਅਦ ਇਹ ਸੰਭਵ ਹੈ? ਨਹੀਂ, ਉਹ ਦੇਖੋ ਇੱਕ ਮਿੰਟ ਗੱਲ ਪੂਰੀ ਸੁਣ ਲਓ। ਹਾਂ, ਇਹ ਸਰਕਾਰ ਦਾ ਪ੍ਰਧਾਨ ਮੰਤਰੀ ਇਹ ਕਹਿ ਸਕਦਾ ਹੈ ਕਿ NRC ਬਾਰੇ ਸਾਡੀ ਸਰਕਾਰ ਨੇ ਸੋਚਿਆ ਨਹੀਂ, ਪ੍ਰੈਜ਼ੀਡੈਂਟ ਸੰਸਦ ਦੇ ਵਿੱਚ ਬਿਆਨ ਦੇ ਦਿੰਦਾ ਸਰਕਾਰ ਦੇ ਵਿਆਹ ਤੇ। ਜਦੋਂ ਇਸ ਤਰ੍ਹਾਂ ਵਿਵਸਥਾ ਨੂੰ, ਸਿਸਟਮ ਨੂੰ, ਮੈਕੇਨਿਜ਼ਮ ਜਿਹੜੇ ਸਾਡੇ ਇੰਸਟੀਟਿਊਸ਼ਨ ਨੇ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ ਹੋਵੇ, ਉਹਦਾ ਹੀ ਪਰਿਣਾਮ ਇਹ ਹੈ ਕਿ ਮਤਲਬ ਬਿਲਕੁਲ ਤੁਸੀਂ ਸਾਰੀ ਧਾਰਾਵਾਂ ਸਾਰੀ। ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛੂਗਾ ਜ਼ਰੂਰ ਕਿ ਨਿਆਂਪਾਲਕਾ ਅੱਗੇ ਸੰਕਟ ਹੈਗਾ, ਇਸ ਬਹਿਸ ਦੇ ਵਿੱਚ ਸਵਾਲ ਆ ਚੁੱਕਿਆ, ਪਰ ਸੰਕਟ ਕਿਹੋ ਜਿਹਾ ਹੈਗਾ? ਸੰਕਟ ਪਹਿਲੀ ਵਾਰੀ ਖੜਾ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਸੰਕਟ ਸੀਗਾ, ਜਾਂ ਸੰਕਟ ਕੋਈ ਨਹੀਂ, ਇਹ ਜਾਣ ਬੁੱਝ ਕੇ ਇੱਕ ਸਿਆਸੀ ਸੰਕਟ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਵੀ ਲਾਜ਼ਮੀ ਹੋਵੇਗਾ ਕਿ ਰੰਜਨ ਗੋਗੋਈ ਸਾਹਿਬ
ਸਿਆਸੀ ਪਰਿਵਾਰ 'ਚੋਂ ਆਉਂਦੇ ਆ, ਉਹਨਾਂ ਦੇ ਜਿਹੜੇ ਪਿਤਾ ਉਹ ਮੁੱਖ ਮੰਤਰੀ ਵੀ ਰਹੇ ਹੈਗੇ ਆ। ਸਿਆਸੀ ਖੂਨ ਵਾਲੇ ਮਾਰਦਾ ਜਾਂ ਜਿਹੜਾ ਸਵਾਲ ਇੱਥੇ ਪੁੱਛਿਆ ਗਿਆ ਕਿ ਗੋਗੋਈ ਸਾਹਿਬ 'ਤੇ ਜਿਹੜੇ ਇਲਜ਼ਾਮ ਲੱਗੇ ਸੀਗੇ ਉਹਨਾਂ ਕਰਕੇ ਗੋਗੋਈ ਸਾਹਿਬ ਨੂੰ ਇਹ ਸਭ ਕੁਝ ਲੈਣਾ ਪੈ ਰਿਹਾ। ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ, ਬ੍ਰੇਕ ਤੋਂ ਵਾਪਸ ਆ ਰਹੇ। ਸਵਾਲ ਇੱਕੋ ਪੁੱਛ ਰਿਹਾ, ਬੜਾ ਸਵਾਲ ਅਸੀਂ ਇਹ ਪੁੱਛ ਰਹੇ, ਸਾਬਕਾ ਸੀ ਜੇ ਰੰਜਨ ਗੋਗੋਈ ਦੀ ਰਾਜ ਸਭਾ ਲਈ ਨਾਮਜ਼ਦਗੀ ਨਾਲ ਕਿਹੜੇ ਫੈਸਲਿਆਂ 'ਤੇ ਸਵਾਲ। ਟਿੰਗਰਾ ਸਾਹਿਬ, ਕੀ ਦੇਸ਼ ਦੀ ਨਿਆਂਪਾਲਿਕਾ ਅੱਗੇ ਸੰਕਟ ਹੈ? ਜੇ ਸੰਕਟ ਹੈ ਤਾਂ ਅੱਜ ਸ਼ੁਰੂ ਹੋਇਆ ਜਾਂ ਇਸ ਤੋਂ ਪਹਿਲਾਂ ਦਾ ਸ਼ੁਰੂ ਸੀਗਾ ਜਿਹਨੂੰ ਤੁਸੀਂ ਵੀ ਨਹੀਂ ਸਾਂਭ ਸਕੇ ਜਾਂ ਤੁਸੀਂ ਇਹ ਸੰਕਟ ਖੜਾ ਕੀਤਾ? ਦੇਖੋ, ਇਹ ਸੰਕਟ ਉਦੋਂ ਵੀ ਸੀਗਾ ਜਿਸ ਟਾਈਮ ਗੁਜਰਾਤ ਦੰਗੇ ਹੋਏ ਸੀਗੇ ਔਰ ਜਿਹੜੇ ਜੱਜ ਉੱਥੇ ਸੀਗੇ, ਜਿਹੜੇ ਉੱਥੇ ਵਕੀਲ ਸੀਗੇ ਮੋਦੀ ਔਰ ਅਮਿਤ ਸ਼ਾਹ ਦੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਉੱਥੇ ਲੈ ਕੇ ਜਾ ਰਹੇ? ਮੈਂ ਉੱਥੇ ਸਵਾਲ ਖੜਾ ਕਰੂੰਗਾ, ਇਹ ਸੰਕਟ ਉਦੋਂ ਵੀ ਸੀਗਾ ਜਦੋਂ 1984 ਹੋ ਰਿਹਾ ਸੀ ਉੱਥੇ, ਤੇ ਉਦੋਂ ਸਾਡੀਆਂ ਅਦਾਲਤਾਂ ਚੁੱਪ ਕਰਕੇ ਬੈਠੀਆਂ ਰਹੀਆਂ। ਟਿੰਗਰਾ ਸਾਹਿਬ, ਉਦੋਂ ਕਿਉਂ ਨਹੀਂ ਸਵਾਲ ਕਰਦੇ ਤੁਸੀਂ? ਕੇਪੀ ਸਿੰਘ ਜੀ, ਮੈਂ ਤੁਹਾਨੂੰ ਮੇਰੀ ਗੱਲ ਸੁਣੋ ਨਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਉਦੋਂ ਸ਼ੁਰੂ ਹੋਇਆ, ਇਹ ਮੈਂ ਤੁਹਾਨੂੰ ਉਦੋਂ ਦੱਸ ਰਿਹਾ ਕਿ ਜਿਸ ਟਾਈਮ 2002 ਦੇ ਦੰਗੇ ਹੋਏ ਸੀਗੇ। ਸਿੱਧਾ 2002 ਤੇ ਕਿਉਂ ਨਾ 84 ਤੇ ਕਿਉਂ ਨਹੀਂ ਆਉਂਦੇ ਤੁਸੀਂ? ਉਹ ਬਾਅਦ ਚੋਂ ਹੋਇਆ ਨਾ, ਮੈਂ ਪਹਿਲਾਂ ਦੀ ਗੱਲ ਕਰ ਰਿਹਾ ਹਾਂ। 84 ਪਹਿਲਾਂ ਹੋਇਆ, 84 ਇੱਕ ਮਿੰਟ ਮੈਂ ਤੁਹਾਨੂੰ ਦੱਸਦਾ, ਮੋਦੀ ਦੇ ਰਾਜ ਦੀ ਗੱਲ ਕਰ ਰਿਹਾ। ਇਹਨਾਂ ਨੇ ਕਿਸ ਤਰ੍ਹਾਂ ਆਪਣੇ ਐਡਵੋਕੇਟ ਨੂੰ ਐਲੀਵੇਟ ਕੀਤਾ ਗਿਆ ਸੀਗਾ ਔਰ ਇਹਨਾਂ ਨੇ ਕਿਸ ਤਰ੍ਹਾਂ ਜਿਹੜਾ ਹੈਗਾ ਜਿਹਨਾਂ ਨੇ ਜਿਹੜੇ ਦੰਗਿਆਂ ਦੇ ਉੱਤੇ ਜਿਹਨੇ ਜੱਜ ਨੇ ਬਰੀ ਕੀਤਾ ਸੀਗਾ, ਉਸ ਜੱਜ ਨੂੰ ਸਿੱਧਾ ਐਲੀਵੇਟ ਕੀਤਾ ਆਊਟ ਆਫ 2002 ਦੇ ਕਿੱਥੋਂ ਆਉਂਦੇ ਹੋ? 1984 ਵਿੱਚ ਕੀ ਕੀਤਾ ਤੁਸੀਂ? ਜਿਹੜੇ 1984 ਨੂੰ ਵੀ ਯਾਦ ਕਰ ਰਹੇ ਹੋ? ਇੱਕ ਸੈਕਿੰਡ ਮੈਂ ਦੱਸਦਾ ਨਾ, ਸੁਣੋ ਭੁੱਲਰ ਸਾਹਿਬ, ਉਦੋਂ ਦੇ ਕਾਤਲ 1984 ਨਾਲ ਹੋ ਗਏ। ਟਿੰਗਰਾ ਸਾਹਿਬ ਮੈਂ ਸਵਾਲ ਲੈ ਲੈਣਾ ਤੁਹਾਡਾ। ਉਦੋਂ ਦੇ ਸੁਪਰੀਮ ਕੋਰਟ ਦੇ ਜੱਸੀ ਨੂੰ ਤੁਸੀਂ ਹਾਂ ਸੀ ਨੰਬਰ ਦੇ? ਇੱਕ ਮਿੰਟ ਪਲੀਜ਼, ਪੁੱਲਰ ਸਾਹਿਬ, ਟਿੰਗਰਾ ਸਾਹਿਬ, ਤੁਹਾਡਾ ਆਰਗੂਮੈਂਟ ਆ ਗਿਆ। ਮੇਰਾ ਆਰਗੂਮੈਂਟ ਆਇਆ, ਇੱਕ ਮਿੰਟ ਪਲੀਜ਼, ਇੱਕ ਮਿੰਟ ਟਿੰਗਰਾ ਸਾਹਿਬ, ਇੱਕ ਮਿੰਟ ਇਦਾਂ ਨਾ ਕਰੋ। ਬੰਸ ਬਰਾੜ ਜੀ, ਜੇ ਰੰਗਨਾਥ ਮਿਸ਼ਰ ਦਾ ਜ਼ਿਕਰ ਆ ਰਿਹਾ, ਉਹ 7 ਸਾਲ ਬਾਅਦ ਰਿਟਾਇਰਮੈਂਟ ਤੋਂ ਬਾਅਦ ਬਣਾਏ ਗਏ ਸੀ। ਦੇਖੋ ਜੀ, ਹਾਂ, ਕਿਸ ਸੰਦਰਭ ਵਿੱਚ ਗੱਲ ਕਰਦੇ ਆ ਉਹ ਹੋਣੀ ਚਾਹੀਦੀ ਹੈ। ਮੈਂ ਸਮਝਦਾ ਵਾਂ ਇਹ ਜਿਹੜੇ ਸੁਪਰੀਮ ਕੋਰਟ ਦੇ ਜੱਜ ਆ ਨਾ, ਖਾਸ ਤੌਰ 'ਤੇ ਸੁਪਰੀਮ ਕੋਰਟ ਦਾ ਚੀਫ ਜਸਟਿਸ ਪਹਿਲੀ ਵਾਰੀ ਇੱਦਾਂ ਦੀ ਗੱਲ ਹੋ ਰਹੀ ਹੈ, ਨੋਮੀਨੇਟ ਕੀਤਾ ਜਾ ਰਿਹਾ। ਮੈਂ ਵੈਸੇ ਇਸ ਗੱਲ ਦਾ ਹਾਮੀ ਹੈ ਵੀ ਕੋਈ ਵੀ ਸੁਪਰੀਮ ਕੋਰਟ ਦਾ ਜੱਜ ਹੋਵੇ ਉਸ ਨੂੰ ਰਾਜ ਸਭਾ ਜਾਣਾ ਚਾਹੀਦਾ ਨਹੀਂ। ਉਹ ਬੜੀ ਹਾਈਐਸਟ ਜਿਹੜੀ ਹੈ ਨਾ ਸਾਡੀ ਕੈਟਾਗਰੀ ਆ ਸੁਪਰੀਮ ਕੋਰਟ ਦੀ, ਸਾਡਾ ਇਨ ਏ ਵੇ ਮੈਂ ਸਮਝਦਾ ਵੀ ਸਾਡੀ ਐਗਜ਼ੀਕਿਊਟਿਵ ਨੂੰ ਵੀ ਕੰਟਰੋਲ ਕਰਨ ਵਾਲੀ ਬਾਡੀ ਕੰਸਟੀਟਿਊਸ਼ਨ ਦੀ ਇਹ ਨਹੀਂ, ਰਾਜ ਸਭਾ ਦੀ ਨੋਮੀਨੇਸ਼ਨ ਨਹੀਂ ਲੈਣਾ ਚਾਹੀਦੀ ਹੈ, ਰਾਜ ਸਭਾ ਲੜਨਾ ਨਹੀਂ ਚਾਹੀਦਾ, ਜਾਂ ਰਾਜ ਸਭਾ ਜਾਣਾ ਵੀ ਨਹੀਂ ਚਾਹੀਦਾ, ਲੋਕ ਸਭਾ ਲੜਨੀ ਨਹੀਂ ਚਾਹੀਦਾ। ਮੈਂ ਸੰਵਿਧਾਨ ਨਹੀਂ, ਉਹ ਵੀ ਆਪਣੇ ਵਰਗੀ ਆ ਸਾਰੇ ਬੰਦੇ, ਉਹ ਕਿਉਂ ਨਾ ਲੜੋ? ਲੋਕ ਸਭਾ ਸੈਪਰੇਟ ਚੀਜ਼ ਹੈ, ਰਾਜ ਸਭਾ ਹੋਰ, ਲੋਕ ਸਭਾ ਇੱਕ ਹੋਰ ਤਰ੍ਹਾਂ ਦੀ ਹੈ। ਹਾਂਜੀ, ਲੋਕ ਸਭਾ ਲਈ ਲੜ ਲੈਣ, ਲੋਕ ਸਭਾ 'ਚ ਲੜਨਾ ਚਾਹੀਦਾ, ਪਰ ਮੋਰਲੀ ਨਹੀਂ। ਜੇ ਮੈਂ ਜੱਜ ਹੋਵਾਂ ਤਾਂ ਮੈਂ ਤਾਂ ਨਾ ਲੜਾਂ। ਸੁਪਰੀਮ ਕੋਰਟ, ਮੇਰੀ ਸੁਣੋ ਨਾ ਗੱਲ, ਸੁਪਰੀਮ ਕੋਰਟ ਇੱਕ ਕੰਸਟੀਟਿਊਸ਼ਨ ਦੀ ਕਸਟੋਡੀਅਨ ਹੈ। ਸਿਆਸਤਦਾਨ ਜੱਜ ਬਣ ਸਕਦਾ, ਮੇਰੀ ਬੇਨਤੀ ਹੈ। ਉਹ ਤਾਂ MLA ਵੀ ਬਣ ਸਕਦਾ, ਫਿਰ ਸਰਪੰਚ ਵੀ ਬਣ ਸਕਦਾ, ਪਰ ਇਹ ਕੋਈ ਡਿਗਨਿਟੀ ਹੁੰਦੀ ਯਾਰ। ਗੱਲ ਤਾਂ ਵੀ ਸੁਪਰੀਮ ਕੋਰਟ ਇੱਕ ਦੀ ਹਾਈਐਸਟ ਅਦਾਰਾ ਹੈ, ਉਹ ਤੋਂ ਉੱਠ ਕੇ ਤੁਸੀਂ ਘੋੜੇ ਤੋਂ ਉੱਠ ਕੇ ਤੁਸੀਂ ਗਧੇ 'ਤੇ ਆ ਕੇ ਬੈਠ ਜਾਓ, ਇਹ ਕੀ ਮੋਰਲਿਟੀ ਹੈ ਕੋਈ? ਡੈਮੋਕ੍ਰੇਟ ਸਾਡਾ ਮੈਨੂੰ ਸ਼ਾਇਦ ਤੁਹਾਡੇ ਆਰਗੂਮੈਂਟ ਨਾਲ ਜਿਹੜੇ ਗੁਦਾਰਾ ਸਾਹਿਬ ਸਹਿਮਤ ਨਹੀਂ ਹੋਣਗੇ। ਗੁਦਾਰਾ ਸਾਹਿਬ ਸਹਿਮਤ ਹੋ ਤੁਸੀਂ? ਸਰ, ਮੈਂ ਇਸ ਸ਼ਬਦਾਵਲੀ ਤੋਂ ਬਿਲਕੁਲ ਸਹਿਮਤ ਨਹੀਂ ਗਾ। ਤੁਸੀਂ ਮਤਲਬ ਉਹਨੂੰ ਘੋੜੇ ਤੋਂ ਬਹਿ ਕੇ ਗਧੇ 'ਤੇ ਆ ਕੇ ਬਹਿ ਜਾਓ ਸਰਪੰਚ ਬਣਨ ਦੀ ਗੱਲ ਕੀਤੀ, ਮਤਲਬ ਤੁਸੀਂ ਸਾਡੀ ਜਿਹੜੀ ਵਿਵਸਥਾ ਹੈ, ਜਿਹੜੀ ਸਾਡਾ ਗ੍ਰਾਮ ਸਵਰਾਜ ਦਾ ਗ੍ਰਾਮ ਸਭਾ ਦਾ ਜਿਹੜਾ ਕਨਸੈਪਟ ਹੈ, ਜਿਹੜਾ ਲੋਕਾਂ ਦੀ ਡਾਇਰੈਕਟ ਡੈਮੋਕ੍ਰੇਸੀ ਦਾ ਸਵਾਲ ਹੈ, ਉਹਨੂੰ ਤੁਸੀਂ ਕਿਵੇਂ ਰਿਡਿਊਸ ਕਰ ਸਕਦੇ ਹੋ ਨਾ? ਤੁਹਾਡੀ ਅਡਰਾਈ ਹੋ ਸਕਦੀ ਹੈ, ਪਰ ਉਹ ਵੱਡੇ ਸਵਾਲ ਨੂੰ ਵੀ ਵੇਖਣਾ ਚਾਹੀਦਾ। ਦੈਟਸ ਵਾਟ ਆਈ ਐਮ ਸੇਇੰਗ। ਮੈਨੂੰ ਇਹ ਨਹੀਂ ਲੱਗਦਾ ਕਿ ਸੁਪਰੀਮ ਕੋਰਟ ਦਾ ਜੱਜ ਹੈ ਉਹਨੂੰ ਰਾਜ ਸਭਾ ਨਹੀਂ ਜਾਣਾ ਚਾਹੀਦਾ। ਮੇਰੇ ਵਾਸਤੇ ਕੋਈ ਇਸ਼ੂ ਨਹੀਂ ਗਾ, ਨੋਮੀਨੇਸ਼ਨ ਜਰੀ ਵੀ ਜਾਣਾ ਚਾਹੀਦਾ, ਲੜ ਕੇ ਵੀ ਜਾਣਾ ਚਾਹੀਦਾ ਹੈ ਹੀ, ਜਿਹੜਾ ਨੂੰ ਵਿਸ਼ੇਸ਼ ਤਰ੍ਹਾਂ ਦਾ ਦਰਜਾ ਜਿਨ੍ਹਾਂ ਦਾ ਇਹਨਾਂ ਖੇਤਰਾਂ 'ਚ ਹੋਵੇ ਉਹਨਾਂ ਨੂੰ ਲਿਜਾਣ ਦੀ ਗੱਲ ਹੈ ਨਾ। ਬਿਲਕੁਲ, ਜੇ ਜੱਜ ਦਾ ਇੰਨਾ ਮਤਲਬ ਕਦੇ ਕ੍ਰਿਸ਼ਨ ਆਈ ਆ ਇੱਥੇ ਜੱਜ ਸੀਗੇ, ਜੇ ਉਹਨਾਂ ਨੂੰ ਰਾਜ ਸਭਾ 'ਚ ਲਿਜਾਇਆ ਜਾਂਦਾ ਤਾਂ ਕੀ ਬਰਾੜ ਸਾਹਿਬ ਵੀ ਇਹ ਗੱਲ ਕਹਿੰਦੇ? ਮਤਲਬ ਤੁਸੀਂ ਐਂ ਨਹੀਂ ਕਰ ਸਕਦੇ ਨਾ, ਇੱਕ ਲਾਈਨ ਨਹੀਂ ਖਿੱਚ ਸਕਦੇ। ਲਾਈਨ ਕੀ ਹੈਗੀ? ਦੈਟ ਇਜ਼ ਟੂ ਬੀ ਅਸਰਟੇਨ। ਲਾਈਨ ਹੈ ਕਿ ਇਸ ਤਰ੍ਹਾਂ ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਕਰਨ ਤੋਂ ਜਿਹਨੂੰ ਅਪੁਆਇੰਟਮੈਂਟ ਦੇ ਵਿੱਚ ਵਿਵਹਾਰ 'ਚ ਕਨਵਰਟ ਕਰ ਦਿੱਤਾ ਗਿਆ ਹੈ, ਉਹ ਜੱਜ ਦੀ ਆਜ਼ਾਦੀ ਜਿਹੜੀ ਜੁਡੀਸ਼ਰੀ ਦੀ ਸੁਤੰਤਰਤਾ ਜਿਹੜੀ ਹੈ, ਇੰਡੀਪੈਂਡੈਂਸ ਹੈ, ਉਹ ਕੰਪਰੋਮਾਈਜ਼ ਹੁੰਦੀ ਹੈ ਕਿ ਨਹੀਂ ਹੁੰਦੀ? ਦੈਟ ਇਜ਼ ਦਾ ਕੁਐਸਚਨ। ਪੋਸਟ ਰਿਟਾਇਰਮੈਂਟ ਅਪੁਆਇੰਟਮੈਂਟ ਤੋਂ ਵੀ ਉਹ ਕੰਪਰੋਮਾਈਜ਼ ਹੁੰਦੀ ਹੈ। ਜੇ ਉਹ ਹੁੰਦੀ ਹੈ ਤਾਂ ਸਾਡੇ ਲੋਜ਼ ਨੂੰ ਬਦਲਣ ਦੀ ਲੋੜ ਹੈ, ਇੱਕ ਨਵਾਂ ਮੈਕੇਨਿਜ਼ਮ ਬਣਾਉਣ ਦੀ ਲੋੜ ਹੈ। ਹੋ ਸਕਦਾ ਉਹਦੇ ਜੱਜਾਂ ਦੀ ਜਿਹੜੀ ਜਿਹੜੀ ਸਰਵਿਸ ਦੀ ਕੰਡੀਸ਼ਨਸ ਜਿਹੜੀਆਂ ਉਮਰ ਹੈ ਉਹ ਵੀ ਵਧਾਈ ਜਾਣ ਦੀ ਲੋੜ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ 65 ਸਾਲ ਤੋਂ ਬਾਅਦ ਬੰਦਾ ਇੰਨਾ ਕੁਛ ਕਰਨ ਤੋਂ ਬਿਲਕੁਲ ਚੁੱਪ ਬੈਠੇ ਕੁਛ ਨਾ ਕਰੇ, ਇਹ ਨਹੀਂ ਹੋਏਗਾ। ਉਹ ਵੀ ਕਰਨ ਦੀ ਲੋੜ ਹੈ, ਪਰ ਇਸ ਤੋਂ ਅੱਗੇ ਜਿਹੜੀ ਸਾਨੂੰ ਕਰਨ ਦੀ ਲੋੜ ਹੈ, ਜੇ ਅਸੀਂ ਕਹਿੰਦੇ ਹਾਂ ਕਿ ਅੱਜ ਇਹ ਜਾਂ ਸੀ ਇਹ ਜਾਂ ਸੀ ਇਹ ਜਾਂ
ਸਾਡੀ ਜੁਡੀਸ਼ਰੀ ਨੂੰ ਅਸੀਂ ਅਕਾਊਂਟੇਬਲ ਨਹੀਂ ਬਣਾਇਆ ਹੈ। ਜਦੋਂ ਇੰਡੀਪੈਂਡੈਂਸ ਹੋਏਗੀ, ਅਕਾਊਂਟੇਬਲ ਹੋਏਗੀ, ਉਹਦੇ ਨਾਲ ਇੰਡੀਪੈਂਡੈਂਸ ਵੀ ਵਧੇਗੀ। ਜੇ ਜੱਜ ਗੋਗੋਈ ਸੀਗਾ ਉਹਦੇ ਖਿਲਾਫ਼ ਜੇ ਐਕਸ਼ਨ ਹੋ ਸਕਦਾ ਹੁੰਦਾ, ਸਾਡਾ ਮੈਕੇਨਿਜ਼ਮ ਹੀ ਹੁੰਦਾ ਸੈਕਸ਼ੁਅਲ ਅਸੌਲਟ ਦੇ ਕੇਸ ਦੇ ਵਿੱਚ ਹੋ ਸਕਦਾ ਹੁੰਦਾ, ਤੇ ਫਿਰ ਅੱਜ ਸਵਾਲ ਨਹੀਂ ਸੀ ਹੋਣਾ। ਸਾਨੂੰ ਗੱਲਾਂ ਉੱਥੇ ਤੈਅ ਕਰਨੀਆਂ ਸਾਹਿਬ ਨੇ ਸਵਾਲ ਦਾ ਜਵਾਬ ਦੇ ਦਿਓ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੀ ਉਹ ਜੱਜ ਰਹੇ ਆ, ਤੁਸੀਂ ਵੀ ਉਹਨਾਂ ਦੇ ਸਾਹਮਣੇ ਪੇਸ਼ ਹੁੰਦੇ ਹੋਵੋਗੇ, ਜਿਹੜਾ ਕੀਤੀ ਹੋਵੇਗੀ। ਸਵਾਲ ਹੈ ਗੁਰਦਾਰਾ ਸਾਹਿਬ, ਬਤੌਰ ਜੱਜ ਤੁਸੀਂ ਗੋਗੋਈ ਸਾਹਿਬ ਨੂੰ ਸਲਾਮ ਕਰਦੇ ਹੋ ਜਾਂ ਨਹੀਂ? ਸਰ ਮੈਨੂੰ ਜੱਜ ਨੂੰ ਕਿਸੇ ਨੂੰ ਵੀ ਸਲਾਮ ਕਰਨ ਦਾ ਕੋਈ ਵਿਚਾਰ ਨਹੀਂ ਗਾ। ਬਤੌਰ ਜੱਜ, ਬਤੌਰ ਜੱਜ ਤੁਸੀਂ ਉਹਨਾਂ ਨੂੰ ਮਾਨਤਾ ਦਿੰਦੇ ਹੋ ਜਾਂ ਨਹੀਂ? ਸਰ ਹੀ ਵਾਜ ਜੱਜ, ਹਾਂ ਹੀ ਵਾਜ ਜੱਜ। ਉਹਨਾਂ ਦੇ ਫੈਸਲਿਆਂ ਨੂੰ ਸਲੂਟ ਕਰਦੇ ਹੋ ਕਿ ਨਹੀਂ? ਸਰ ਉਹਦੇ ਨਹੀਂ, ਇਹ ਦੈਟਸ ਦਾ ਹੋਲ ਪ੍ਰੋਬਲਮ। ਹਾਂ ਇਹੀ ਦੱਸੋ, ਅਸੀਂ ਜੱਜ ਜਦੋਂ ਕੰਮ ਕਰਦਾ ਹੈ ਉਹਦੇ ਇੱਕ ਇੱਕ ਐਕਸ਼ਨ ਨੂੰ, ਇੱਕ ਇੱਕ ਫੈਸਲੇ ਨੂੰ ਡਿਫਰੈਂਟ ਕਰਕੇ ਵੇਖਣ ਦੀ ਲੋੜ ਹੈ। ਹੁਣ ਤੁਸੀਂ ਮੈਨੂੰ ਕਹੋਗੇ ਅਯੋਧਿਆ ਵਾਲੇ ਫੈਸਲੇ ਨੂੰ ਸਲਾਮ ਕਰਦੇ ਹਾਂ, ਸਵੀਕ੍ਰਿਤੀ ਦੇ ਦਿਆਂ, ਮੈਂ ਨਹੀਂ ਦੇ ਸਕਦਾ। ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਸ ਫੈਸਲੇ, ਉਹਨਾਂ ਦੇ ਇਸ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਪ੍ਰੋਐਕਟਿਵ ਸਟੈਪ ਸੀ ਉਹਦਾ ਵੈਲਕਮ ਕਰਦਾ ਮੈਂ। ਇਹ ਜਿਹੜਾ ਹੈ ਨਾ ਕਿ ਕਿਸੇ ਚੀਜ਼ ਨੂੰ ਇੱਕੋ ਹੀ ਪੈਮਾਨੇ ਨਾਲ ਵੇਖੋ, ਉਹ ਨਹੀਂ। ਜੇ ਤੁਸੀਂ ਬਿਹਤਰ ਸਮਾਜ ਬਣਾਉਣਾ ਹੈ, ਬਿਹਤਰ ਪੋਲੀਟਿਕਸ ਸਟੱਡੀ ਕਰਨੀ ਹੈ, ਸਰਕਾਰਾਂ ਨੂੰ ਅਕਾਊਂਟੇਬਲ ਬਣਾਉਣਾ ਹੈ, ਜੁਡੀਸ਼ਰੀ ਨੂੰ ਅਕਾਊਂਟੇਬਲ ਬਣਾਉਣਾ ਹੈ, ਤੇ ਤੁਹਾਨੂੰ ਚੀਜ਼ਾਂ ਨੂੰ ਬਿਲਕੁਲ ਸੈਪਰੇਟ ਸੈਪਰੇਟ ਕਰਕੇ ਵੱਡੇ ਇਸ਼ੂਜ਼ ਨਾਲ ਜੋੜ ਕੇ ਵੇਖਣਾ ਹੀ ਪਏਗਾ। ਹੁਣ ਉਹਨਾਂ ਦੀ ਜਿਹੜੀਆਂ ਸਵਾਲ ਲੈ ਲਓ, ਹੁਣ ਉਹਨਾਂ ਦੀ ਜੱਜਮੈਂਟ ਹੈ, ਉਹਨਾਂ ਨੂੰ ਇਸ ਇਸ਼ੂ ਦੇ ਵਿੱਚ ਖੜਾ ਕਰਨਾ ਚਾਹੀਦਾ ਕਿ ਜਿਹੜੀਆਂ ਜੱਜਮੈਂਟ ਉਹਨਾਂ ਨੇ ਦਿੱਤੀਆਂ, ਕਿਉਂਕਿ ਹੁਣ ਉਹਨਾਂ ਦੀ ਪੋਲੀਟੀਕਲ ਇਹ ਨਹੀਂ ਗਏ। ਦੇਖੋ ਇਹ ਜਦੋਂ ਵੀ ਕਿਤੇ ਜਾਣਗੇ, ਸਾਰਵਜਨਿਕ ਜੀਵਨ 'ਚ ਆਉਣਗੇ, ਉਹਨਾਂ ਦੇ ਦਿੱਤਿਆਂ ਦੀ ਫੈਸਲਿਆਂ ਦੀ ਸਮੀਖਿਆ ਹਰ ਪਲ ਹੋਣੀ ਚਾਹੀਦੀ ਹੈ। ਜਦੋਂ ਰਾਜ ਸਭਾ 'ਚ ਆਏ ਨੇ ਤੇ ਬਿਲਕੁਲ ਹੋਣੀ ਚਾਹੀਦੀ ਹੈ, ਉਹ ਹੋਏਗੀ। ਪਰ ਇਹ ਕਹਿ ਦੇਣਾ ਕਿ ਸਿਰਫ ਇਸ ਕਰਕੇ ਨਹੀਂ ਕਰਦਾ ਪ੍ਰੈਜ਼ੀਡੈਂਟ, ਇਹ ਮੇਰੀ ਮੰਗ ਹੋ ਸਕਦੀ ਹੈ, ਪਰ ਜਿੱਦਣ ਪ੍ਰੈਜ਼ੀਡੈਂਟ ਇਸ ਕਰਕੇ ਨਹੀਂ ਕਰੇਗਾ ਨਾ ਕਿ ਰਾਫੇਲ ਅਯੋਧਿਆ ਦੇ ਜੱਜਮੈਂਟ ਦਿੱਤੀ ਸੀ, ਇਹਦਾ ਮਤਲਬ ਹੋਏਗਾ ਸਰਕਾਰ ਦੀ ਪੋਜੀਸ਼ਨ ਉਸ ਫੈਸਲੇ ਦੇ ਖਿਲਾਫ ਹੈ। ਉਹ ਸਵਾਲ ਨੂੰ ਵੇਖਣ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਸੀ। ਸਾਡੇ ਮੈਂ ਜਿਹੜਾ ਕਹਿੰਦਾ ਸੀ, ਚਿੰਤਾ ਦੀ ਗੱਲ ਇਹ ਹੈ ਕਿ ਅਸੀਂ ਅਜਿਹੇ ਗੰਭੀਰ ਇਸ਼ੂਜ਼ ਤੇ ਬਹਿਸ ਕਿਵੇਂ ਕਰਦੇ ਹਾਂ। ਦੈਟ ਇਜ਼ ਉਹ ਦੁੱਖ ਦੀ ਗੱਲ ਹੈ, ਬਹਿਸ ਅਸੀਂ ਕਿਵੇਂ ਕਰ ਰਹੇ ਹਾਂ। ਅਸੀਂ ਕਹਿੰਦੇ ਕਿ ਉਹਨਾਂ ਨੇ ਕਰਾਤਾ। ਮੈਂ ਧਿੰਗੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੇ ਭੁੱਲਰ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿ ਸਰਕਾਰ ਨੇ ਰੰਗਨਾਥ ਮਿਸ਼ਰਾ ਦੀ ਅਪਾਇੰਟਮੈਂਟ ਕਰਤੀ ਸੀ ਕਾਂਗਰਸ ਨੇ, ਤੇ ਕੀ ਜਿਹਨਾਂ ਦੀ ਇਹ ਗੱਲ ਕਰ ਰਹੇ ਸੀ ਉਹਨਾਂ ਦੇ ਵਕੀਲ ਰਹੇ ਸ਼ਾਹ ਦੇ ਮੋਦੀ ਦੇ, ਉਹਦੀ ਅਪਾਇੰਟਮੈਂਟ ਸਰਕਾਰ ਨੇ ਕਰਤੀ ਸੀ ਜਾਂ ਸੁਪਰੀਮ ਕੋਰਟ ਦੀ ਕੋਲੀਜੀਅਮ ਨੇ ਨਾ ਰਿਕਮੈਂਡ ਕੀਤੇ ਸੀ? ਕਦੋਂ ਕੋਲੀਜੀਅਮ ਦੇ ਕੋਲ ਪਾਵਰਸ ਆਈਆਂ, ਕਦੋਂ ਉਹਨਾਂ ਤੋਂ ਕੋਲ ਪਹਿਲਾਂ ਸਰਕਾਰ ਕੋਲ ਸੀ, ਕਿਹੜੀ ਸਰਕਾਰ ਸੀ, ਕੀ ਕਰ ਰਹੀ ਸੀ, ਤੇ ਕਦੋਂ ਕਦੋਂ ਡਿਮਾਂਡ ਉੱਠਦੀ ਰਹੀ ਕਿੰਨੀ ਗੰਭੀਰ ਕਿ ਇੱਕ ਜੁਡੀਸ਼ੀਅਲ ਇੰਡੀਪੈਂਡੈਂਟ ਜੁਡੀਸ਼ੀਅਲ ਕਮਿਸ਼ਨ ਹੋਣਾ ਚਾਹੀਦਾ ਹੈ ਜਿਹੜਾ ਅਪਾਇੰਟਮੈਂਟ ਕਰੇ, ਸਰਕਾਰਾਂ ਦੇ ਦਬਾਅ ਤੋਂ ਪਰੇ ਕਰੇ, ਉਹਨਾਂ ਦੇ ਡਿਸਿਪਲਿਨ ਰਿਐਕਸ਼ਨ ਹੋ ਕਰੇ, ਸਰਕਾਰਾਂ ਦਾ ਕੋਈ ਰੋਲ ਹੀ ਨਾ ਹੋਵੇ। ਇਹ ਸਾਰੀ ਗੱਲਾਂ ਦੀ ਚਰਚਾ ਕੀਤੇ ਬਿਨਾਂ ਫੈਕਚੁਅਲੀ ਇਨਕਰੈਕਟ ਗੱਲਾਂ ਅਸੀਂ ਬੋਲਦੇ ਚਲੇ ਜਾਵਾਂਗੇ ਤੇ ਸਮਾਜ ਨੂੰ ਉਸੇ ਤਰ੍ਹਾਂ ਦਾ ਮੈਸੇਜ ਦੇ ਕੇ ਗੁੰਮਰਾਹ ਕਰ ਰਹੇ ਹੋਵਾਂਗੇ। ਖਾਲੀ ਸਾਹਿਬ ਜੀ, ਗੁਰਦਾਰਾ ਸਾਹਿਬ ਜਿਹੜੀ ਡਿਬੇਟ ਖੜਾ ਕਰਨਾ ਚਾਹੁੰਦੇ ਆ, ਉਹ ਡਿਬੇਟ ਖੜੀ ਕਰਨਾ ਚਾਹੁੰਦੇ ਆ ਕਿ ਇੱਕ ਤਾਂ ਜਿਹੜਾ ਕਾਨੂੰਨ ਦੇ ਵਿੱਚ ਸੋਧ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਉਸ ਤੋਂ ਅੱਗੇ ਉਹਨਾਂ ਦਾ ਪਲਾਨ ਕੀ ਹੋਵੇ। ਇੱਕ ਜਿਹੜੇ ਕਹਿ ਰਹੇ ਆ ਕਿ ਜਦੋਂ ਅਸੀਂ ਸਾਰੇ ਇਹ ਨਿਯੁਕਤੀਆਂ ਕਰਦੇ ਹਾਂ ਉਹਨਾਂ ਨੂੰ ਵੀ ਸੋਚਣਾ ਵਿਚਾਰਨਾ ਚਾਹੀਦਾ ਹੈਗਾ, ਸਾਰਿਆਂ ਦਾ ਆਪਦਾ ਦੇ ਹੱਕ ਹੈਗੇ ਆ, ਪਰ ਨਾਲ ਇਹ ਵੀ ਗੱਲ ਕਹਿ ਰਿਹਾ ਕਿ ਜਿਹੜੀ ਜੱਜਮੈਂਟ ਹੈਗੀ ਆ ਉਹਨਾਂ ਦੀ, ਉਹਨਾਂ ਨੂੰ ਵੱਖੋ ਵੱਖਰੇ ਐਂਗਲ ਨਾਲ ਸਾਨੂੰ ਦੇਖਣਾ ਪਵੇਗਾ, ਅਸੀਂ ਇੱਕੋ ਕਟਹਿਰੇ 'ਚ ਉਹਨਾਂ ਨੂੰ ਖੜਾ ਨਹੀਂ ਕਰ ਸਕਦੇ। ਦੇਖੋ ਇੱਦਾਂ ਹੈਗਾ, ਅਗਰ ਕੋਈ ਵੀ ਜੱਜ ਜਾਂ ਕੋਈ ਵੀ ਬੈਂਚ ਇਸ ਤਰ੍ਹਾਂ ਦੀਆਂ ਜੱਜਮੈਂਟਸ ਦਿੰਦਾ ਜਿਹਦੇ ਉੱਪਰ ਕਿੰਤੂ ਪ੍ਰੰਤੂ ਹੋਇਆ ਹੋਵੇ ਔਰ ਉਸ 'ਤੇ ਵਿਦਇਨ 3-4 ਮੰਥਸ ਜੱਜਿਸ ਨੂੰ ਕਿਸੇ ਅਪੁਆਇੰਟਮੈਂਟ ਦੇ ਉੱਪਰ ਦੇ ਦਿੱਤੀ ਜਾਵੇ ਤਾਂ ਕੁਐਸਚਨ ਤਾਂ ਖੜੇ ਹੋਣਗੇ, ਨੰਬਰ 1। ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਚੇਂਜ ਕਰ ਦਿੱਤਾ ਜਾਵੇ ਕਾਨੂੰਨ ਨੂੰ, ਦੇਖੋ ਇਹ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਐਕਸ ਜੱਜਿਸ ਨੂੰ ਜਾਂ ਐਕਸ ਬਿਊਰੋਕਰੈਟਸ ਨੂੰ ਜਿਸ ਵੇਲੇ ਪੋਸਟ ਰਿਟਾਇਰਮੈਂਟ ਕੋਈ ਅਪੁਆਇੰਟਮੈਂਟਸ ਦਿੱਤੀਆਂ ਜਾਂਦੀਆਂ, ਇਹ ਕਿਹਾ ਜਾਂਦਾ ਹੈ ਕਿ ਜੇ ਉਹਨਾਂ ਕੋਲ ਬਹੁਤ ਪੁਰਾਣਾ ਤਜਰਬਾ ਉਹ ਤਜਰਬੇ ਦਾ ਅਸੀਂ ਫਾਇਦਾ ਉਠਾਉਣਾ ਵਗੈਰਾ ਵਗੈਰਾ। ਲੇਕਿਨ ਸਵਾਲ ਇਹ ਹੈ ਵੀ ਉਹਨਾਂ ਦੀ ਅਪੁਆਇੰਟਮੈਂਟ ਦੇ ਵਿੱਚ ਟਰਾਂਸਪੇਰੈਂਸੀ ਕਿੱਥੇ? ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈ, ਜਿਹਦੀ ਵਜ੍ਹਾ ਕਰਕੇ ਕੀ ਹੈ ਕਿ ਤੁਸੀਂ ਓਪਨਲੀ ਕਹੋਗੇ ਵੀ ਸਾਡੇ ਕੋਲ ਫਲਾਨੀ ਟ੍ਰਿਬਿਊਨਲ ਦੀ ਆਹ ਚੀਜ਼ ਅਵੇਲੇਬਲ ਹੈ, ਦੱਸੋ ਕੌਣ ਕੌਣ ਅਪਲਾਈ ਕਰਨਾ ਚਾਹੁੰਦਾ, ਉਹਦੇ ਵਿੱਚੋਂ ਤੁਸੀਂ ਦੇਖੋ ਪਿਕਅਪ ਕਰੋ ਕਿਹੜੇ ਕਿਹੜੇ ਬੰਦੇ ਬੈਸਟ ਨੇ, ਕੋਈ ਰੈਸ਼ਨਲ ਤਰੀਕਾ ਹੋਣਾ ਚਾਹੀਦਾ। ਅਗਰ ਤੁਸੀਂ ਆਲ ਆਫ ਅ ਸਡਨ ਬਸਤੇ ਦੇ ਵਿੱਚੋਂ ਇੱਕ ਨਾਂ ਕੱਢੋ ਕਿ ਆਹ ਲਓ ਜੀ ਰਾਸ਼ਟਰਪਤੀ ਜੀ ਨੂੰ ਤੁਸੀਂ ਨੋਮੀਨੇਟ ਕਰਦੇ ਹੋ ਜਾਂ ਉਹਨੂੰ ਅਪਾਇੰਟ ਕਰਦੇ ਹੋ, ਔਰ ਉਹ ਬੰਦਾ ਜਿਹੜਾ ਹੈਗਾ ਰੀਸੈਂਟਲੀ ਰਿਟਾਇਰ ਹੋਇਆ ਹੋਵੇ, ਉਹਦੀਆਂ ਜੱਜਮੈਂਟਸ ਦੇ ਉੱਪਰ ਕੁਐਸਚਨ ਹੋਣ ਔਰ ਉਹਦੇ ਖੁਦ ਕੰਡਕਟ ਦੇ ਉੱਪਰ ਕੁਐਸਚਨ ਹੋਣ, ਤਾਂ ਨੈਚੁਰਲੀ ਇਹ ਚੀਜ਼ ਜਿਹੜੀ ਹੈਗੀ ਹੈ ਸਵਾਲ ਖੜਾ ਕਰੇਗੀ ਕਿ ਕਿਆ ਵਾਕਈ ਇਹ ਅਪਾਇੰਟਮੈਂਟ ਰੈਸ਼ਨਲ ਹੈ ਜਾਂ ਨਹੀਂ ਹੈ। ਜਿੱਥੇ ਤੱਕ ਇੱਕ ਚੀਜ਼ ਮੈਂ ਹੋਰ ਕਹਾਂ, ਉਦੋਂ ਸਵਾਲ ਉਦੋਂ ਹੋਏ ਜਦੋਂ ਬੇਟੀ ਬਚਾਓ ਬੇਟੀ ਪੜਾਓ ਦਾ ਨਾਰਾ ਦੇ ਰਹੀ ਹੋ ਸਕਦੀ ਹੈ, ਠੀਕ ਹੈ, ਉਹਦੇ ਸੈਕਸ਼ਨ ਸਾਰ ਦੇ ਬੈਕਗ੍ਰਾਉਂਡ ਜਾਈਏ, ਇਟ ਇਜ਼ ਅ ਡੀਲ, ਡੈਫੀਨਿਟਲੀ ਇਟ ਇਜ਼ ਅ ਪੋਲੀਟੀਕਲ ਡੀਲ। ਠੀਕ ਠੀਕ ਹੈ, ਖਾਲੀ ਸਾਹਿਬ ਤੁਸੀਂ ਇਹ ਗੱਲ ਪੂਰੀ ਕਰ, ਨਹੀਂ ਮੈਂ ਇਹ ਗੱਲ ਕਹਿ ਰਿਹਾ ਸੀਗਾ ਕਿ ਨੋਮੀਨੇਸ਼ਨ ਕਰਨ
ਇਲੈਕਸ਼ਨ ਲੜ ਕੇ ਆ ਗਿਆ ਉਹ ਇੱਕ ਡਿਫਰੈਂਟ ਇਸ਼ੂ ਹੈਗਾ। ਇਹ ਜਿਹੜੀ ਹੈਗੀ ਆ ਇਹ ਤਾਂ ਬਿਲਕੁਲ ਅਪਾਇੰਟਮੈਂਟ ਨਹੀਂ, ਨੋਮੀਨੇਸ਼ਨ ਹੈ। ਨੋਮੀਨੇਸ਼ਨ ਦਾ ਮਤਲਬ ਇਹ ਹੈ ਵੀ ਹੋ ਸਕਦਾ ਉਹ ਤੋਂ ਰਜ਼ਾਮੰਦੀ ਵੀ ਨਾ ਲੈਤੀ ਹੋਵੇ, ਨੌ ਕੱਢਤਾ ਵੀ ਆ ਲਓ ਜੀ ਇਹਨੂੰ ਨੋਮੀਨੇਟ ਕਰ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆ ਕੇ ਇੱਕ ਇਹੋ ਜਿਹਾ ਸਵਾਲ ਹੋਊਗਾ ਜਿਹੜਾ ਸ਼ਾਇਦ ਇਸ ਬਹਿਸ ਦੇ ਵਿੱਚ ਨਹੀਂ ਖੜਾ ਕੀਤਾ ਜਾ ਸਕਦਾ, ਪਰ ਉਹ ਸਵਾਲ ਹੋਣਾ ਚਾਹੀਦਾ। ਜੇ ਰਾਜ ਸਭਾ ਦੇ ਵਿੱਚ ਗੋਗੋਈ ਸਾਹਿਬ ਚਲੇ ਜਾਂਦੇ ਆ, ਉੱਥੇ NRC 'ਤੇ ਬਹਿਸ ਹੁੰਦੀ ਹੈ, ਉਹਨਾਂ ਦਾ ਸਟੈਂਡ ਕੀ ਹੋਵੇਗਾ, ਗੋਗੋਈ ਸਾਹਿਬ ਉੱਥੇ ਕਿਹੋ ਜਿਹੀ ਵਿਚਾਰ ਦੇਣਗੇ। ਸਵਾਲ ਇਹ ਵੀ ਹੋਣਾ ਚਾਹੀਦਾ ਕਿ ਗੋਗੋਈ ਸਾਹਿਬ ਦੇ ਪਿੱਛੇ ਜਿਹੜੇ ਉਹਨਾਂ ਦੇ ਫਾਦਰ ਹੈ, ਉਹ ਪਿਤਾ ਉਹਨਾਂ ਦੇ ਜਿਹੜੇ ਮੁੱਖ ਮੰਤਰੀ ਰਹੇ ਆ, ਕਿਤੇ ਉਸ ਕਰਕੇ ਗੋਗੋਈ ਸਾਹਿਬ ਕਿਤੇ ਇਹ ਆ ਕੇ ਕੱਲ੍ਹ ਨੂੰ ਨਾ ਕਹਿ ਦੇਣ ਕਿ ਮੈਂ ਆਪਣੇ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨਾ ਸੀਗਾ, ਇਸ ਲਈ ਮੈਂ ਰਾਜ ਸਭਾ ਵਿੱਚ ਜਾ ਰਿਹਾ। ਬ੍ਰੇਕ ਤੋਂ ਵਾਪਸ ਆ ਕੇ ਇਹਨਾਂ ਸਵਾਲਾਂ ਤੋਂ ਵੀ ਬਹਿਸ ਕਰਾਂਗਾ। ਚਲੋ ਖਾਲੀ ਕੋਈ ਪੁੱਛਣਾ ਸਵਾਲ, ਅਸੀਂ ਇਹ ਪੁੱਛਣਾ ਸਾਬਕਾ CJ ਰੰਜਨ ਗੋਗੋਈ ਦੀ ਰਾਜ ਸਭਾ ਲਈ ਨਾਮਜ਼ਦਗੀ ਨਾਲ ਕਿਹੜੇ ਫੈਸਲੇ ਸਵਾਲ ਹੈ। ਖਾਲਿਦ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ ਮੈਨੂੰ ਫਟਾਫਟ। ਜੀ ਜੀ, NRC 'ਤੇ ਜੇ ਰਾਜ ਸਭਾ ਵਿੱਚ ਬਹਿਸ ਹੁੰਦੀ ਹੈ, ਵੈਸੇ ਤਾਂ ਇਹ ਬੜਾ ਤੁਸੀਂ ਕਹੋਗੇ ਭੁੱਖ ਵਾਲਾ ਸਵਾਲ ਕਰ ਲਿਆ, NRC ਦਾ ਮੁੱਦਾ ਰਾਜ ਸਭਾ ਵਿੱਚ ਆਉਂਦਾ ਜੇ ਉੱਥੇ ਬਹਿਸ ਹੁੰਦੀ ਹੈ, ਗੋਗੋਈ ਸਾਹਿਬ ਦਾ ਸਟੈਂਡ ਕੀ ਹੋਣਾ ਚਾਹੀਦਾ? ਦੇਖੋ ਗੱਲ ਇਹ ਹੈਗਾ ਵੀ NRC ਦੇ ਉੱਪਰ ਨੰਬਰ 1 ਤਾਂ ਬਹਿਸ ਹੋਏਗੀ, ਕਿਉਂ ਉਹ ਤਾਂ ਆਲਰੇਡੀ ਕਲੀਅਰ ਆ, ਉਹਨਾਂ ਨੂੰ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ, ਹੁਣ ਦੁਬਾਰਾ ਬਹਿਸ ਹੋਊਗੀ ਜਾਂ ਨਹੀਂ ਹੋਊਗੀ। ਜੇ ਗੋਗੋਈ ਸਾਹਿਬ ਨੂੰ ਸਵਾਲ ਕੀਤਾ ਜਾਵੇ, ਗੋਗੋਈ ਸਾਹਿਬ ਨੂੰ ਸਵਾਲ ਕੀਤਾ ਜਾਵੇ ਤਾਂ ਕੀ ਜਵਾਬ ਆਊਗਾ? ਮੈਂ ਤੁਹਾਨੂੰ ਦੱਸਦਾ, ਇਸ ਕਰਕੇ ਮੈਂ ਕਹਿ ਰਿਹਾ ਜਿਸ ਵੇਲੇ ਕੋਈ ਵੀ ਇਸ਼ੂ ਰਾਜ ਸਭਾ ਦੇ ਵਿੱਚ ਆਉਂਦਾ ਔਰ ਜਿਹਦੇ ਵਿੱਚ ਇੱਕ ਪਰਟੀਕੂਲਰ ਜੱਜਮੈਂਟ ਜਾਂ ਪਰਟੀਕੂਲਰ ਵਿਊ ਪੁਆਇੰਟ ਜੱਜ ਸੁਪਰੀਮ ਕੋਰਟ ਦਾ ਜੱਜ ਹੁੰਦੇ ਹੋਏ ਦੇ ਚੁੱਕਿਆ ਹੋਵੇ, ਉਹ ਤੋਂ ਪਲਟਣਾ ਉਹਦੇ ਵਾਸਤੇ ਬਹੁਤ ਹੀ ਮੁਸ਼ਕਿਲ ਹੋਏਗਾ। ਨਹੀਂ, ਜੇ ਉਹਨਾਂ ਦੇ ਅੱਗੇ ਸਵਾਲ ਹੀ ਕੀਤਾ ਜਾਵੇ ਹੁਣ NRC ਵਾਲਾ, ਉਹਨਾਂ ਦਾ ਜਵਾਬ ਕੀ ਹੋਣਾ ਚਾਹੀਦਾ? ਦੇਖੋ ਆ ਰਿਹਾ ਗੁਰਦਾਰ ਸਾਹਿਬ, ਮੈਂ ਤੁਹਾਨੂੰ ਦੱਸਦਾ ਵੀ NRC ਦਾ ਜਿਹੜਾ ਉਹਨਾਂ ਦਾ ਜਵਾਬ ਜਿਹੜਾ ਹੋਣਾ ਚਾਹੀਦਾ ਉਹੀ ਹੋਏਗਾ ਜੋ ਉਹਨਾਂ ਨੇ ਪਹਿਲਾਂ ਆਪਣਾ ਵਿਊ ਪੁਆਇੰਟ ਦੇ ਚੁੱਕਿਆ, ਉਸ ਤੋਂ ਪਲਟ ਨਹੀਂ ਸਕਦੇ ਇਸ ਵੇਲੇ ਉਹ। ਗੁਰਦਾਰ ਸਾਹਿਬ ਸਰ, ਜਿਹੜਾ ਇਹਨਾਂ ਦੀ ਜੱਜਮੈਂਟ ਸੀ ਨਾ, ਉਹਨੂੰ ਥੋੜ੍ਹੇ ਸੰਦਰਭ 'ਚ ਵੇਖੀਏ ਆਪਾਂ, ਅਦਰਵਾਈਜ਼ ਫਿਰ NRC ਦੀ ਬਹਿਸ ਵਾਂਗੂ ਹੀ ਹੋ ਜਾਣਾ। ਅਸਾਮ ਦੇ ਵਿੱਚ 85 ਦੇ ਵਿੱਚ ਕਾਂਗਰਸ ਦੇ ਰਾਜੀਵ ਗਾਂਧੀ ਦੇ ਨਾਲ ਅਤੇ ਅਸਾਮ ਦੇ ਮੂਵਮੈਂਟ ਦਾ ਅਕੋਰਡ ਹੋਇਆ। ਖਾਲਿਦ ਸਾਹਿਬ ਦੱਸ ਦੇਣਗੇ ਫੈਕਚੁਅਲੀ ਕਿਤੇ ਮੈਂ ਗਲਤ ਹੋਵਾਂ ਤਾਂ। ਉਸ ਅਕੋਰਡ ਦੇ ਮੁਤਾਬਿਕ ਉੱਥੇ ਮੰਗ ਇਹ ਸੀ ਅੰਦੋਲਨ ਦੀ ਕਿ NRC ਹੋਣਾ ਚਾਹੀਦਾ। 2003 ਦੇ ਜਿਹੜੇ ਰੂਲਸ ਵੀ ਵਾਜਪੇਈ ਸਰਕਾਰ ਨੇ ਬਣਾਏ NRC NPR ਦੇ, ਉਹਦੇ ਵਿੱਚ ਅਮੈਂਡਮੈਂਟ ਕਰਕੇ 2009 ਜਾਂ 2010 ਦੇ ਵਿੱਚ ਕਾਂਗਰਸ ਸਰਕਾਰ ਨੇ ਅਮੈਂਡਮੈਂਟ ਕਰਕੇ NRC ਦਾ ਪ੍ਰੋਵੀਜ਼ਨ ਜੋੜਿਆ ਫੋਰ ਆਸਾਮ, ਅਤੇ ਜੱਜਮੈਂਟ ਜਿਹੜੀ ਆ ਉਹ ਰੂਲਸ ਦੇ ਮੁਤਾਬਿਕ ਜਿਹੜਾ ਅਕੋਰਡ ਹੋਇਆ ਸੀ ਉਸ ਅਕੋਰਡ ਦੇ ਨੂੰ ਰਿਸਪੈਕਟ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਸੀ। ਸਰਕਾਰ ਨੇ ਸ਼ੁਰੂ ਕਰਵਾਈ, ਕਾਂਗਰਸ ਨੇ ਜਦੋਂ ਵਿੱਚ ਦਿੱਕਤ ਆਈ ਉਹਦੇ ਵਿੱਚ, ਉਦੋਂ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਵਰਡਿਕਟ ਹੈ, ਤੁਸੀਂ ਇਹਨੂੰ ਕਰਵਾਓ। ਇਸ ਕਰਕੇ ਇਸ ਜਿਹੜੇ ਹੁਣ NRC ਦੀ ਬਾਕੀ ਦੇਸ਼ ਦੇ ਵਿੱਚ ਬਹਿਸ ਚੱਲ ਰਹੀ ਹੈ, ਇਹਦੇ ਨਾਲ ਉਹਨੂੰ ਜੋੜ ਕੇ ਵੇਖਣਾ ਉਹ ਹੈ ਨਹੀਂ, ਬਿਲਕੁਲ ਡਿਫਰੈਂਟ ਹੈ ਗੱਲ ਹੈ, ਇਸ ਕਰਕੇ ਉਹ ਬਹਿਸ ਇਸ ਤਰ੍ਹਾਂ ਨਹੀਂ ਹੋ ਸਕਦੀ। ਚਲੋ ਦੂਜੀ, ਚਲੋ ਠੀਕ ਹੈ, ਮੈਨੂੰ ਇੱਕ ਸਵਾਲ ਜਵਾਬ ਦੱਸੋ, ਉਹਨਾਂ ਦੇ ਪਿਤਾ ਜੀ ਮੁੱਖ ਮੰਤਰੀ ਰਹੇ ਆ, ਉਹ ਸਿਆਸੀ ਖੂਨ ਤਾਂ ਨਹੀਂ ਉਬਾਲੇ ਮਾਰ ਰਿਹਾ ਕਿ ਉਹ ਕੱਲ੍ਹ ਨੂੰ ਆ ਕੇ ਕਹਿੰਦੇ ਮੈਂ ਤਾਂ ਉਹਨਾਂ ਦੇ ਸੁਪਨੇ ਪੂਰੇ ਕਰਨੇ ਸੀ ਇਸ ਲਈ ਮੈਂ ਇੱਥੇ ਆਇਆ? ਪਤਾ ਨਹੀਂ ਸਰ, ਇਹ ਸਵਾਲ ਮੈਂ ਮਤਲਬ ਕੋਈ ਵੀ ਆਪਦੇ ਮੁੱਖ ਮੰਤਰੀ ਰਿਹਾ, ਪੋਲੀਟੀਕਲ ਪਰਸਨ ਰਿਹਾ, ਉਹਦਾ ਪਿਤਾ ਰਿਹਾ, ਉਹਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਬੰਦਾ ਕੀ ਕਰਦਾ ਹੈ ਨਹੀਂ ਕਰਦਾ ਇਹ ਉਹਦੀ ਮਰਜ਼ੀ ਹੈ, ਪਰ ਸਵਾਲ ਨਹੀਂ ਕੱਲ ਨੂੰ ਆ ਕੇ ਕਾਰਨ ਕੀ ਦੱਸਣਗੇ? ਗੋਗੋਈ ਸਾਹਿਬ ਕਹਿੰਦੇ ਮੈਂ ਦੱਸੂਗਾ ਨਾ, ਪਤਾ ਨਹੀਂ ਕੀ ਦੱਸਣਗੇ, ਪਰ ਸਵਾਲ ਸਾਨੂੰ ਇਸ ਪੱਖੋਂ ਨਹੀਂ ਕਰਨਾ ਚਾਹੀਦਾ। ਸਵਾਲ ਉਹ ਉੱਥੇ ਜਾ ਕੇ ਕੀ ਕਰਨਗੇ, ਹੁਣ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਅਪੁਆਇੰਟਮੈਂਟ ਤੋਂ ਸਵਾਲ ਕੀ ਖੜੇ ਹੁੰਦੇ ਨੇ ਪੂਰੇ ਸਿਸਟਮ 'ਤੇ, ਉਹ ਸਵਾਲ ਵਾਜਿਬ ਨੇ। ਉਹ ਆਪਦੇ ਪਿਓ ਦੇ ਸੁਪਨਿਆਂ ਨੂੰ ਪੂਰੇ ਕਰਨੇ ਚਾਹੁੰਦੇ ਨੇ, ਉਹਦੇ ਪਿਓ ਦੇ ਸੁਪਨੇ ਕੀ ਸੀ? ਦੇਖੋ NRC ਉਹ ਅਸਾਮ ਦੀ ਵੀ, ਉਹਨਾਂ ਦੇ ਪਿਓ ਦਾ ਸੁਪਨਾ ਬਾਅਦ 'ਚ ਸੀ, ਅਸਾਂ ਉਹ ਅਸਾਮ ਮੂਵਮੈਂਟ ਦਾ ਪਹਿਲਾਂ ਸੀਗਾ, ਉਹ ਤਾਂ ਅਕੋਰਡ ਦੇ ਵਿੱਚ ਹੋਇਆ ਨਾ ਕਾਂਗਰਸ ਨਾਲ। ਸੋ ਕੀ ਫਿਰ ਪਿਓ ਦਾ ਪੁੱਤਰ ਉਹੀ ਕਰੇਗਾ? ਇਹ ਤਾਂ ਕਿਤੇ ਜ਼ਰੂਰੀ ਨਹੀਂ। ਹੁਣ ਕਾਂਗਰਸ ਅਤੇ BJP ਦੋਵੇਂ ਵੇਖ ਚੁੱਕੇ ਨੇ, ਪਿਓ ਸਿੰਧੀਆ ਜੀ ਉੱਧਰ ਸੀਗੇ, ਬੇਟਾ ਸਿੰਧੀਆ ਜੀ ਇੰਨੇ ਸਾਲ ਤੋਂ ਬਾਅਦ ਇੱਧਰ ਆ ਗਏ ਨੇ। ਇਹ ਕੋਈ ਪੋਲੀਟਿਕਸ ਦੇ ਵਿੱਚ ਵਿਚਾਰ ਵੀ ਜਿਹੜਾ ਉਹ ਪਿਓ ਅਤੇ ਬੇਟੇ ਦਾ ਇੱਕੋ ਹੀ ਰਵੇ, ਇਹ ਵੀ ਪੋਲੀਟੀਕਲ ਫਰੇਮਵਰਕ ਨੂੰ ਬੰਦ ਦੇਣ ਦਾ ਤਰੀਕਾ ਹੋਏਗਾ, ਉਹਦੀ ਆਜ਼ਾਦੀ ਜ਼ਰੂਰੀ ਨਹੀਂ ਹੈਗਾ। ਠੀਕ ਹੈ ਤੁਹਾਡੀ ਗੱਲ, ਹਾਂ ਟਿੰਗਰਾ ਸਾਹਿਬ ਲਾਸਟ ਮਿੰਟ ਫਟਾਫਟ ਪਲੀਜ਼। ਦੇਖੋ ਇੱਕ ਗੱਲ ਤਾਂ ਸਿੱਧੀ ਕਲੀਅਰ ਹੈ, ਇਨਾਮ ਦੇਣ ਨੂੰ BJP ਦੇ ਕੋਲ ਸਿਰਫ ਜੱਜ ਹੀ ਬਚੇ ਆ ਹੁਣ, ਬਾਕੀ ਤਾਂ ਹੁਣ ਸਾਰੇ ਖਤਮ ਹੋ ਲਿਆ ਕੰਮ, ਕਿਉਂਕਿ ਇਹਨਾਂ ਦੇ ਕੋਲ ਹੁਣ ਲੀਡਰ ਤਾਂ ਬਚੇ ਨਹੀਂ, ਇਹਦਾ ਮਤਲਬ BJP ਦੇ ਵਿੱਚ ਹੁਣ ਜੱਜਾਂ ਨੂੰ ਇਨਾਮ ਦੇਣਾ ਪਏਗਾ, ਕਿਉਂਕਿ ਉਹ ਜਿਹੜੇ ਜੱਜ ਨੇ, ਕਿਉਂਕਿ ਉਹ ਜਿਹੜੇ ਫੈਸਲੇ ਕਰ ਰਹੇ ਨੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ। ਜਿਹੜੀ ਗੱਲ ਇਹਨਾਂ ਨੇ ਪਹਿਲਾਂ ਕਹੀ ਸੀ ਉਹਦੇ ਤੇ ਮੈਂ ਇੱਕ ਜਵਾਬ ਦੇਣਾ ਚਾਹੂੰਗਾ। ਜਿਸ ਟਾਈਮ ਤੇ ਸੋਨੀਆ ਗਾਂਧੀ 2004 ਦੇ ਵਿੱਚ ਜਿੱਤ ਕੇ ਆਈ ਸੀ, ਉਦੋਂ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ ਸੀਗਾ, ਉਸ ਟਾਈਮ ਤੇ 84 ਦੇ ਦੰਗਿਆਂ ਦੀ ਯਾਦ, ਉਦਾਂ ਦੀ ਗੱਲ ਨਹੀਂ ਕੀਤੀ ਸੀ। ਉਸ ਟਾਈਮ ਮੈਂ ਕਹਿੰਦਾ ਨਫ਼ਰਤਪੋਸ਼ੀ ਕਹਿ ਰਿਹਾ, ਨਫ਼ਰਤਪੋਸ਼ੀ ਜਿਹੜਾ ਜਦੋਂ ਇੱਕ ਐਡਾ ਵੱਡਾ ਲੀਡਰ ਪੂਰੀ ਲੋਕ ਸਭਾ ਜਿੱਤਦਾ ਔਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰਸ਼ਿਪ ਦੀ ਉੱਤੇ ਮਨਮੋਹਨ ਸਿੰਘ ਨੂੰ ਬਿਠਾਉਂਦਾ, ਤੇ ਉਹ ਉਹਨਾਂ ਦੀ ਵਡਾਈ ਬਣਾਇਆ ਸੀ, ਮਨਮੋਹਨ ਸਿੰਘ ਦੀ ਕਾਬਲੀਅਤ ਸੀਗੀ,
ਜਿੱਥੇ ਬੀਜੇਪੀ ਦੇ ਕੰਮ ਦੇ ਲਈ ਜਿਹੜਾ ਆਦਮੀ ਨਾ ਕਰਦਾ ਹੈਗਾ ਉਹਦੇ ਹਸਰ ਜਿਹੜਾ ਹੈ ਉਹ ਜੱਜ ਲੋਇਆ ਹੈਗੇ ਠੀਕ ਠੀਕ ਜਿਹੜਾ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ ਤੁਹਾਡਾ ਆਰਗੂਮੈਂਟ ਆ ਗਿਆ ਪੱਲਰ ਸਾਹਿਬ ਮੈਂ ਆ ਰਿਹਾ ਪੱਲਰ ਸਾਹਿਬ ਉਹ ਸੁਨੀਲ ਗੌੜ ਨੇ ਠੀਕ ਹੈ ਉਹਨਾਂ ਨੂੰ ਟ੍ਰਿਬਿਊਨਲ ਦਾ ਬਣਾਤਾ ਜਿੰਨੇ ਤੁਸੀਂ ਫੇਅਰ ਲਿਸਟ ਕੱਢੋ ਠੀਕ ਹੈ ਸਰ ਟਿਗਰਾ ਸਾਹਿਬ ਪੱਲਰ ਸਾਹਿਬ ਸਵਾਲ ਹੈ ਮੈਂ ਆ ਰਿਹਾ ਪੱਲਰ ਸਾਹਿਬ ਪੱਲਰ ਹਾਂ ਬੋਲੋ ਪਲੀਜ਼ 12 ਯਾਰ ਉਹਨਾਂ ਨੇ ਬਣਾ ਲਓ ਤੁਸੀਂ ਇੱਕ ਮਿੰਟ ਪਲੀਜ਼ ਇੱਕ ਮਿੰਟ 12 ਮੈਂਬਰ ਨੇ ਉਹਦੇ ਵਿੱਚੋਂ 9 ਮੈਂਬਰ ਭਾਰਤੀ ਜਨਤਾ ਪਾਰਟੀ ਨਾਲ ਨੋਮੀਨੇਟਡ 9 ਬੰਦੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਰਹੇ ਨੇ ਇੱਕ ਪੱਖੋਂ ਵੇਖੀਏ ਤੇ ਗੋਗੋਈ ਸਾਹਿਬ ਇੱਕ ਨੇ ਤਿੰਨਾਂ ਚੋਂ ਜਿਹੜੇ ਜੁੜੇ ਨਹੀਂ ਰਹੇ ਪਾਰਟੀ ਨਾਲ ਡਾਇਰੈਕਟਲੀ ਤੁਸੀਂ ਜੱਜਾਂ ਨੂੰ ਬਲੈਕਮੇਲ ਕਰ ਰਹੇ ਹੋ ਇਸ ਸਵਾਲ ਦਾ ਕੀ ਜਵਾਬ ਦੋਗੇ ਕਾਂਗਰਸ ਨੇ 60 ਸਾਲਾਂ ਜੋ ਕੀਤਾ ਉਹ ਇਹ ਅੱਜ ਆ ਕੇ ਨੰਗਾ ਕਰ ਰਹੇ ਨੇ ਵੀ ਇਹ ਕਰਦੇ ਰਹੇ ਹੈ ਔਰ ਇਹ ਐਲੀਗੇਸ਼ਨ ਲਾ ਰਹੇ ਨੇ ਇਸ ਤੋਂ ਸਵਾਏ ਕੁਛ ਨਹੀਂ ਹੈਗਾ ਅਸੀਂ ਨਾ ਕਿਸੇ ਨੂੰ ਬਲੈਕਮੇਲ ਕਰ ਰਹੇ ਹਾਂ ਜੋ ਕਿਸੇ ਦੀ ਕੋਈ ਜਿੰਨੇ ਟ੍ਰਿਬਿਊਨਲ ਨੇ ਪੁਰਾਣੇ ਤੁਸੀਂ ਦੇਖ ਲਓ ਕੱਢ ਕੇ ਦੇਖ ਲਓ ਤੁਸੀਂ ਜਿੰਨੇ ਕਮਿਸ਼ਨ ਨੇ ਪੁਰਾਣੇ ਉਹਨਾਂ ਨੂੰ ਕੱਢ ਕੇ ਦੇਖ ਲਓ ਤੁਸੀਂ ਪੁਰਾਣੇ ਛੱਡੋ ਤੁਸੀਂ ਆ ਪੰਜਾਬ ਦੇ ਵਿੱਚ ਹੀ ਦੇਖ ਲਓ ਤੁਸੀਂ ਉੱਥੇ ਕਿੰਨਾ ਲੋਕਾਂ ਨੂੰ ਕਮਿਸ਼ਨ ਦੇ ਮੈਂਬਰ ਲਾਇਆ ਜਾ ਰਿਹਾ ਆਈ ਐਸ ਅਫਸਰ ਜਾਂ ਜੱਜ ਲਾਏ ਜਾ ਰਹੇ ਨੇ ਜਿਹੜੇ ਟ੍ਰਿਬਿਊਨਲ ਨੇ ਉੱਥੇ ਕਿੰਨਾ ਲੋਕਾਂ ਨੂੰ ਲਾ ਰਿਹਾ ਜਿਸ ਦੇ ਕਾਂਗਰਸ ਦੇ ਰਾਜ ਨੇ ਜੱਜ ਜਾਂ ਆਪਣੀ ਗੱਲ ਪੂਰੀ ਕਰੋ ਠੀਕ ਹੈ ਉਹਨਾਂ ਨੂੰ ਕਿਹਨਾਂ ਨੂੰ ਲਾਇਆ ਜਾ ਰਿਹਾ ਇਹ ਕਾਂਗਰਸ ਨੇ ਰੀਤ ਚਲਾਈ ਹੋਈ ਹੈ ਅੱਗੇ ਔਰ ਇਹਨੂੰ ਲੱਗਦਾ ਕਿ ਸ਼ਾਇਦ ਉਹੀ ਰੀਤ ਅੱਗੇ ਚੱਲ ਰਹੀ ਹੈ ਹੁਣ ਬੀਜੇਪੀ ਚਲਾਊਗੀ ਇੱਕ ਮਿੰਟ ਪਲੀਜ਼ ਇੱਕ ਮਿੰਟ ਪਲੀਜ਼ ਆਹ ਗੱਲ ਕਰਨੀ ਟਿਗਰਾ ਸਾਹਿਬ ਇੱਕ ਮਿੰਟ ਪਲੀਜ਼ ਵਿਨੋਦ ਰਾਏ ਟਿਗਰਾ ਸਾਹਿਬ ਇੱਕ ਮਿੰਟ ਪਲੀਜ਼ ਟਿਗਰਾ ਸਾਹਿਬ ਇੱਕ ਮਿੰਟ ਇਦਾਂ ਕਰੋ ਟਿਗਰਾ ਸਾਹਿਬ ਇਦਾਂ ਨਾ ਕਰੋ ਡਿਬੇਟ ਕਰਨੇ ਭੁੱਲ ਗਏ ਇਦਾਂ ਨਾ ਕਰੋ ਹਾਂ ਬੋਲੋ ਸਾਹਿਬ ਆਪਣੀ ਗੱਲ ਪੂਰੀ ਕਰੋ ਠੀਕ ਹੈ ਕਾਂਗਰਸ ਨੇ ਟਾਈਮ ਟੂ ਟਾਈਮ ਇੱਕ ਨਹੀਂ ਬਹੁਤ ਲੰਬੀ ਫੇਅਰ ਲਿਸਟ ਹੈ ਜਿਹਦੇ ਵਿੱਚ ਲੋਕਾਂ ਨੂੰ ਨਵਾਜਿਆ ਤੁਸੀਂ ਕਾਂਗਰਸ ਦੀ ਲਾਈਨ ਲੰਬੀ ਕਰਦੇ ਪਏ ਹੋ ਬਿਲਕੁਲ ਨਹੀਂ ਬਿਲਕੁਲ ਨਹੀਂ ਬਿਲਕੁਲ ਕੋਈ ਕਾਂਗਰਸ ਦੀ ਲਾਈਨ ਨਹੀਂ ਲੰਬੀ ਕਰ ਰਹੇ ਹੈਗੇ ਇਹਦੇ ਵਿੱਚ ਅੱਜ ਅਗਰ ਰਾਸ਼ਟਰਪਤੀ ਨੇ ਕਿਸੇ ਨੂੰ ਨੋਮੀਨੇਟ ਕੀਤਾ ਹੈ ਔਰ ਉਹ ਪੋਲੀਟੀਕਲ ਪੋਸਟ ਨਹੀਂ ਹੈਗੀ ਨੋਮੀਨੇਟਡ ਪੋਸਟ ਹੈ ਡਿਬੇਟ ਵੀ ਖਤਮ ਹੋਣ ਵਾਲੀ ਜਿਹੜੇ ਅੱਜ ਨੋਮੀਨੇਸ਼ਨ ਹੋਈਆਂ ਨੇ 12 ਜਿਹੜੀਆਂ ਨੇ ਉਹ ਅਲੱਗ ਅਲੱਗ ਫੀਲਡ ਦੇ ਵਿੱਚੋਂ ਚਾਹੇ ਉਹ ਖੇਡਾਂ ਵਾਲਾ ਹੋਵੇ ਚਾਹੇ ਉਹ ਡਾਕਟਰ ਸਾਹਿਬ ਹੋਵੇ ਜਾਂ ਸਾਇੰਸ ਦੇ ਵਿੱਚ ਹੋਵੇ ਜਾਂ ਪੜ੍ਹਾਈ ਲਿਖਾਈ 'ਚ ਹੋਵੇ ਉਹਨਾਂ ਫੀਲਡ ਦੇ ਵਿੱਚੋਂ ਡਿਫਰੈਂਟ ਫੀਲਡ ਦੇ ਵਿੱਚੋਂ ਲੋਕਾਂ ਨੂੰ ਨੋਮੀਨੇਟ ਕੀਤਾ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ ਆਖਰੀ ਸਵਾਲ ਤੁਸੀਂ ਗੋਗੋਈ ਸਾਹਿਬ ਨੂੰ ਬੀਜੇਪੀ ਜੁਆਇਨ ਕਰਨ ਜਾ ਰਹੇ ਹੋ ਬੀਜੇਪੀ ਜੁਆਇਨ ਕਰਾਉਣਾ ਇੱਕ ਮਿੰਟ ਜੀ ਇੱਕ ਮਿੰਟ ਤੁਸੀਂ ਕਰ ਲਓ ਵੀ ਉਹਨਾਂ ਨੂੰ ਬੀਜੇਪੀ ਜੁਆਇਨ ਕਰਨ ਦੀ ਲੋੜ ਕੀ ਹੈ ਅੱਛਾ ਠੀਕ ਹੈ ਠੀਕ ਮੈਂ ਬੇਨਤੀ ਕਰਨਾ ਚਾਹੁੰਦਾ ਕਾਂਗਰਸ ਨੇ ਬਹੁਤ ਮਾੜੇ ਕੰਮ ਕੀਤੇ ਨੋ ਡਾਊਟ ਕੀਤਾ ਉਹਦਾ ਰਿਜ਼ਲਟ ਉਹਨੇ ਭੁਗਤ ਲਿਆ ਪਰ ਇਹਦਾ ਮਤਲਬ ਇਹ ਨਹੀਂ ਕਿ ਬੀਜੇਪੀ ਉਦੋਂ ਵੀ ਰਿਕਾਰਡ ਹੀ ਤੋੜ ਦੇਵੇ ਔਰ ਉਹ ਤੋੜ ਰਹੀ ਹੈ ਟੋਟਲੀ ਅਨਡੈਮੋਕ੍ਰੇਟਿਕ ਹੈ ਐਂਟੀ ਸੈਕੂਲਰ ਹੈ ਔਰ ਫਾਸਿਸਟ ਗਵਰਨਮੈਂਟ ਹੈ ਇਹ ਸਾਰੀਆਂ ਧੱਜੀਆਂ ਉਡਾ ਰਹੀ ਗੋਗੋਈ ਸਾਹਿਬ ਦੀ ਸਟੇਟਮੈਂਟ ਤੋਂ ਬਾਅਦ ਜਦੋਂ ਰਾਜ ਸਭਾ ਚਲੇ ਜਾਣਗੇ ਉਸ ਸਟੇਟਮੈਂਟ ਤੋਂ ਬਾਅਦ ਕੋਈ ਹੋਰ ਬਹਿਸ ਬਚਦੀ ਹੈ ਨਹੀਂ ਮੈਂ ਕਿਹਾ ਜੀ ਇਹ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹਨ ਕਿ ਜੁਡੀਸ਼ਰੀ ਜਾਂ ਜੁਡੀਸ਼ਰੀ ਦੇ ਕੁਛ ਲੋਕ ਇਸ ਤਰ੍ਹਾਂ ਦੀਆਂ ਅਪਾਇੰਟਮੈਂਟਸ ਲੈ ਕੇ ਜੁਡੀਸ਼ਰੀ ਦੀ ਇੰਡੀਪੈਂਡੈਂਸ ਨੂੰ ਕੰਪਰੋਮਾਈਜ਼ ਕਰ ਰਹੇ ਹਾਂ ਮੈਂ ਇੱਕ ਲਾਸਟ ਗੱਲ ਕਹੂੰਗਾ ਕਿ ਜਿਹੜਾ ਇਹ ਬਾਰ ਬਾਰ ਕਿਹਾ ਜਾ ਰਿਹਾ ਹੈ ਕਿ ਸਿਰਫ ਰਾਸ਼ਟਰਪਤੀ ਨੇ ਅਪਾਇੰਟਮੈਂਟ ਕੀਤੀ ਹੈ ਇਨਫੈਕਟ ਸੰਵਿਧਾਨ ਦੇ ਮੁਤਾਬਕ ਵੀ ਰਾਸ਼ਟਰਪਤੀ ਬਾਉਂਡ ਹੈ ਕਾਉਂਸਲ ਆਫ ਮਿਨਿਸਟਰਸ ਦੀ ਗੱਲ ਨਾਲ ਔਰ ਇਹ ਕਾਉਂਸਲ ਆਫ ਮਿਨਿਸਟਰਸ ਦਾ ਡਿਸੀਜਨ ਹੈ ਉਹ ਸਿਰਫ 17 ਸਾਲ ਨਹੀਂ ਮੈਂ ਨਹੀਂ ਕਹਿ ਰਿਹਾ ਮੈਂ ਪਹਿਲੀ ਵਾਰ ਨਹੀਂ ਕਹਿ ਰਿਹਾ ਬੀਜੇਪੀ ਦਾ ਉੱਤੇ ਕਿਉਂ ਕਿੰਤੂ ਪ੍ਰੰਤੂ ਕਰ ਰਿਹਾ ਮੈਂ ਬੀਜੇਪੀ ਦਾ ਸੋਨਾ ਮੈਂ ਬੀਜੇਪੀ ਦਾ ਨਾਮ ਹੀ ਨਹੀਂ ਲੈਂਦਾ ਮੈਂ ਤਾਂ ਇੱਕ ਕਨਸਟੀਟਿਊਸ਼ਨ ਉਹ ਤਾਂ ਕਨਸਟੀਟਿਊਸ਼ਨ ਦੀ ਗੱਲ ਕਰਦੇ ਪਏ ਕਨਸਟੀਟਿਊਸ਼ਨ ਗੱਲ ਕਰ ਮੈਂ ਖਾਲਸਾ ਮੈਂ ਤੁਹਾਡੇ ਨਾਲ ਇੱਕ ਗੱਲ ਤੇ ਡਿਸਐਗਰੀਮੈਂਟ ਨਹੀਂ ਹੈਗੀ ਮੈਂ ਉਹ ਡਿਸਐਗਰੀਮੈਂਟ ਦਾ ਸਵਾਲ ਇਹ ਹੈ ਤੁਸੀਂ ਉਹ ਸਰਕਾਰ ਨੂੰ ਸੰਵਿਧਾਨ ਦਾ ਪ੍ਰੋਵੀਜ਼ਨ ਦੱਸ ਰਹੇ ਹੋ ਜਿਹੜੀ ਸਰਕਾਰ ਦੀ ਅਸੀਂ ਤੇਸੀ ਕਰਨ ਤੇ ਲੱਗੀ ਹੋਈ ਹੈ ਦੇਖੋ ਸਾਰੇ ਸੰਵਿਧਾਨ ਨੂੰ ਟੈਸਲੈਸ ਕਰ ਰਹੀ ਹੈ ਦੇਖੋ ਗੱਲ ਇਹ ਹੈ ਸਰਕਾਰ ਤੋਂ ਤੁਸੀਂ ਸੰਵਿਧਾਨ ਦੀ ਉਮੀਦ ਕਰ ਰਹੇ ਹੋ ਇਹਨਾਂ ਤੇ ਤਾਂ ਆਰੋਪ ਹੈ ਕਿ ਸੰਵਿਧਾਨ ਨੂੰ ਟੈਸਲੈਸ ਕਰ ਰਹੀ ਹੈ ਲੇਕਿਨ ਦਰਸ਼ਕਾਂ ਨੂੰ ਸੰਵਿਧਾਨਕ ਪੋਜੀਸ਼ਨ ਦੱਸਣੀ ਬਹੁਤ ਜ਼ਰੂਰੀ ਹੈ ਕਿ ਸੰਵਿਧਾਨਕ ਪੋਜੀਸ਼ਨ ਇਹ ਹੈ ਬਿਲਕੁਲ ਠੀਕ ਹੈ ਠੀਕ ਹੈ ਰਾਸ਼ਟਰਪਤੀ ਬਾਉਂਡ ਹੈ ਰਾਸ਼ਟਰਪਤੀ ਬਾਉਂਡ ਹੈ ਚਲੋ ਬਹੁਤ ਧੰਨਵਾਦ ਖਾਲੀ ਸਾਹਿਬ ਤੁਹਾਡਾ ਗੁਜ਼ਾਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਪੁਲਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਤਿੰਗਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਬਰਾੜ ਸਾਹਿਬ ਤੁਹਾਡਾ ਬਹੁਤ ਧੰਨਵਾਦ ਰੰਜਨ ਗੋਗੋਈ ਦਾ ਨਾਮ ਕੀ ਸਰਕਾਰ ਦਾ ਇਨਾਮ ਬਹੁਤ ਸਾਰੇ ਸਵਾਲ ਹੈ ਉਹ ਇਸ ਡਿਬੇਟ ਦੇ ਵਿੱਚ ਆਏ ਹੈ ਮੈਨੂੰ ਲੱਗਦਾ ਬਹੁਤ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਹੋਣੀਆਂ ਕਿ 4 ਮਹੀਨੇ ਦੀ ਰਿਟਾਇਰਮੈਂਟ ਤੋਂ ਬਾਅਦ ਕੀ ਹੁੰਦਾ 7 ਸਾਲ ਦੀ ਰਿਟਾਇਰਮੈਂਟ ਤੋਂ ਬਾਅਦ ਕੀ ਹੁੰਦਾ ਬੜੇ ਵੱਡੇ ਵੱਡੇ ਅਹੁਦੇ ਆ ਜਿਹੜੇ ਉਹ ਇਹਨਾਂ ਸਾਬਕਾ ਜੱਜਾਂ ਨੂੰ ਦਿੱਤੇ ਗਏ ਆ
पर सवाल यह है कि प्री रिटायरमेंट ते पोस्ट रिटायरमेंट प्लान वो पॉलिटिक्स तय करती है। सवाल यह है कि इस सवाल ते बहस होनी चाहिए है, जुडिशरी की आज़ादी ते सवाल है उस ते बहस होनी चाहिए है। ये बहस इत्थे खत्म नहीं हो रही, आने वाले समय में भी होगी। बहुत बहुत